मोदी गवर्नमेंट में फ्यूचर में कैसा रहेगा बिजनेस? बहुत अच्छा रहेगा, क्योंकि गवर्नमेंट इज़ वर्किंग वेरी पॉजिटिवली टुवर्ड्स द एंगेजमेंट्स, एंड आई फील दैट द टू वे ट्रेड विल इमर्ज यू नो इन अ गुड वे। खास तो मेन है कि असं प्रमोट करते हैं बिटवीन अल्बर्टा एंड इंडिया, रिश्ता अच्छा हो, ट्रेड होवे, पीपल एंड गुड्स एंड सर्विसेज दोनों मूव ऑन बिटवीन द टू ज्यूरिसडिक्शंस। सो सरकार ने काफ़ी अच्छी पॉलिसीज रखी हैं बोथ कैनेडा एंड अल्बर्टा स्पेशली। चिट्टे चने तो इंडिया के उच्चों इंपोर्ट भी कराते हैं, राइस का जोड़ा उतों स्पेशली पंजाब तो राइस मंगवाते हैं, जोड़ा कई साढ़े एक उत्थे इस गल का बड़ा रहा कि असं स्प्रे बहुत पाने जी, साढ़े तो स्प्रे करके साडा राइस जोड़ा डिमांड घट गई है, तो करके लोगों को कहना जी झोना लाना छड़ दो या कुछ भी है, वो कारण कई बना लेंगे। तो नहीं लगे कि भी राइस तो होर किसी कंट्री तो मंगवाया जा सकता? नहीं, राइस तो असं मंगा सकते हैं, पाकिस्तान तो मंगा सकते हैं, उन्होंने बासमती बहुत अच्छा है नो डाउट, बट असं इंडिया ना कंफर्टेबल फील कर रहे हैं, खास करके पंजाब साड़ी अपनी धरती है, ये जी नोशन बना रखी है लोगों ना लोगों भी ये इतने स्प्रेयां हो गई जी, ये हो गई, एक पोलिटिकल एजेंडा भी हो सकता, मैं एक बिजनेसमैन हाँ, आई डोंट वॉन्ट टू गो इन टू दैट, बट असी जो तो राइस मंगाने बेस्ट क्वालिटी 1121 पंजाब का राइस है, सारा हुशियारपुर बैल्ट जी हिमाचल जान लगती है उतो ही होंगे है राइस। सैक्टर आया मैं 15 ईयर हो गया ऑलमोस्ट, एंड राइट नाउ अपनी कंपनी मोहाली एंड बैंगलोर दो लोकेशन से एंड वी आर लुकिंग टू एस्टैब्लिश आवर बिजनेस हियर इन कैनेडा एज वेल। सो POS भी करते हैं डिवेलप, आप नॉर्मल वैबसाइट जी किसी बिजनेस वास्ते आप जनरेट करनी होंगी है वो भी करते हैं, फिर वो बिजनेस नू प्रमोट कैसे करना या लीड कैसे जनरेट करनी है वो थ्रू डिजिटल मार्केटिंग आप करते हैं। सो ये सारे प्रोसैस है अपने, ऑफर आप वैंकूवर होके आए हैं एंड दैन सरी एंड नाओ आप इतने आए हैं, बट सो फार आप कैलगरी सब तो वधिया लगी लोकेशन, इट्स अबाउट अरोमा एज वैल कि आप रहना कितने है या बिजनेस कितने एस्टैबलिश करना है, अपन कितने ज़्यादा टैलेंट मिलेगा। साडे नाल डॉक्टर दर्शन बल जी ने मौजूद ने जिहड़े ऑलरेडी कैलगरी दे विच स्कैचबन दे विच अपना बिजनेस करते आ, तो यह चिट्टे चने तो इंडिया के उच्चों इंपोर्ट भी कराते हैं, राइस का जोड़ा उतों स्पैशली पंजाब तो राइस मंगवाते हैं, जोड़ा कई बार चर्चा के भी गल आ जाती है कि जी पंजाब का राइस तो हम स्प्रेहां बड़िया होने लग गई, ये कहते हैं कि असी उतों ही राइस मंगवा रहे हैं, तो इतने फूड स्टोर के उपर ज़्यादा साडा जोड़ा है जाता है ना कि बल्क के जो फूड स्टोर की हमेशा डिमांड रही है कि असी वधिया जोड़ा चीज़ लोगों को सर्व करनी है, वधिया चीज़ देनी है असी, तो कहने का मतलब ये स्टोर के उपर जोड़ा राइस जाता है वो पंजाब तो आता है। बल साहब बहुत स्वागत है जी। थैंक यू, शुक्रिया जी। तो बल साहब उन्होंने यही दसो भी अज का जो प्रोग्राम है तो इनू तुसी किवें देखदे हो एज ए बिजनेसमैन के तौर पर? देखो डेलीगेट्स आने किसी भी कंट्री तो वह जरूरी होंगे ने, उन्होंने की होंगे एक अपरचुनिटीज़ खुल जाती ने, अपरचुनिटीज़ दो बोथ वेज ने, म्यूचुअल अपरचुनिटीज़ ने, साढ़े भी ने उन्होंने भी ने, ठीक है ना, जे असी उन्होंने कुछ इंपोर्ट करते हैं जब मंगाने तो उस कुछ सातों भी मंगणगे। मैं इतने डेलीगेट ना गल की ही इज़ लुकिंग ओ पलसी दे विच इंटरस्टेड हैगा, ठीक है ना, वैसे तो अपना बिजनेस एक्सपेंड करना है इतने, बट कॉन्ट्रेरी वो साढ़िया पलसिस खरीदेगा, ठीक है, दैट कम्स काउंट्स टू मोर एक्सपोर्ट फ्रॉम अल्बर्टा, ठीक है ना। तो डॉक्टर साहब तुम ये दसो थोड़े ना दे डॉक्टर भी लगता है, तो बाकी तो चलो यह भी मैं फ्यूचर डिटेल मैं गल करूँगा, पर अज मैं ये दसो भी तुम कि जो बिजनेस है इन कदों स्टार्ट किया? ग्रेन का बिजनेस साडा जोड़ा है ओलराउंड 5 साल हो गए ग्रेन के बिजनेस में, राइस का बिजनेस साडा ऑलमोस्ट 6-7 साल हो गए पैरामाउंट एग्रो इंडस्ट्रीज़ नाल, पैरामाउंट एग्रो ग्रुप साड़ी जी ग्रेन कंपनी है जी सा ग्रेन का बिजनेस देखती है, मोस्टली साढ़े जी कंपनी का नैटवर्क है वो ज़्यादा है कलोनीज़ ना हटराइट कलोनीज़ ना, इतने भाजी की है ना जोड़ा इंडिया के जी फार्मिंग है ना अपनी वो हैगी स्कैटर्ड फार्मिंग छोटी छोटी फार्मिंग है, इतने फार्मिंग हैगी कोऑपरेटिव फार्मिंग
ਕੋਪਰੇਟਿਵ ਮਤਲਬ ਨੋਟ ਅ ਬਿਜ਼ਨਸ ਫਾਰਮਿੰਗ ਹਟ ਰਾਈਟ ਕਲੋਨੀਜ਼ ਜਿਹਨਾਂ ਦਾ ਕਿ ਦੇਖ ਲਈ ਕਿ ਜਰਮਨ ਡਿਸੈਂਟ ਨੇ ਉਹ ਕਲੋਨੀ ਬਣਾ ਕੇ ਜਿੱਦਾਂ ਪਿੰਡ ਰਹਿੰਦੇ ਆਪਣੇ ਉਹਦਾ ਬਣਾ ਕੇ ਇੱਕ ਵੈਲ ਔਰਗਨਾਈਜ਼ਡ ਫਾਰਮਿੰਗ ਕਰਦੇ ਨੇ ਐਵਰੇਜ ਜਿਹੜੀ ਇੱਕ ਹੈਟਰਾਈਟ ਕਲੋਨੀ ਆ ਉਹਦੀ ਜਿਹੜੀ ਤੁਸੀਂ ਸਮਝ ਲਓ ਲੈਂਡ ਹੋਲਡਿੰਗ ਆ ਜਾਂ ਲੈਂਡ ਫਾਰਮਿੰਗ ਆ ਉਹ ਫਰੋਮ 50,000 ਏਕੜਸ ਟੂ ਆਲਮੋਸਟ 120,000-130,000 ਏਕੜਸ ਤੱਕ ਜਾਂਦੀ ਹੈ ਠੀਕ ਹੈ ਦਿਸ ਇਜ਼ ਦਾ ਕੁਆਂਟਮ ਆਫ ਫਾਰਮਿੰਗ ਜੋ ਕਰਦੇ ਨੇ ਇੱਥੇ ਅਤੇ ਹੁਣ ਤੁਸੀਂ ਇੰਡੀਆ ਤੋਂ ਪੰਜਾਬ ਤੋਂ ਜਿਹੜਾ ਰਾਈਸ ਮੰਗਵਾਉਂਦੇ ਹੋ ਤੁਸੀਂ ਤਾਂ ਇੱਕ ਬਿਜ਼ਨਸਮੈਨ ਹੋ ਤੁਸੀਂ ਰਾਈਸ ਕਿਤੋਂ ਵੀ ਮੰਗਵਾ ਸਕਦੇ ਹੋ ਅਤੇ ਸਾਡੇ ਇੱਕ ਉੱਥੇ ਇਸ ਗੱਲ ਦਾ ਬੜਾ ਰਹਿੰਦਾ ਕਿ ਅਸੀਂ ਸਪਰੇਹਾਂ ਬਹੁਤ ਪਾਉਂਦੇ ਹਾਂ ਜੀ ਸਾਡੇ ਦਾ ਸਪਰੇਹਾਂ ਦੇ ਕਰਕੇ ਸਾਡਾ ਰਾਈਸ ਜਿਹੜਾ ਆ ਉਹਦੀ ਡਿਮਾਂਡ ਘੱਟ ਗਈ ਆ ਤਾਂ ਕਰਕੇ ਲੋਕਾਂ ਨੂੰ ਕਹਿੰਦਾ ਜੀ ਝੋਨਾ ਲਾਉਣਾ ਛੱਡ ਦਿਓ ਜਾਂ ਕੁਛ ਵੀ ਹੈ ਉਹਦੇ ਵੀ ਕਾਰਨ ਕਈ ਬਣਾ ਲੈਂਦੇ ਆ ਤੁਹਾਨੂੰ ਵੀ ਨਹੀਂ ਲੱਗਿਆ ਕਿ ਵੀ ਰਾਈਸ ਤਾਂ ਹੋਰ ਕਿਸੇ ਕੰਟਰੀ ਤੋਂ ਮੰਗਵਾਇਆ ਜਾ ਸਕਦਾ ਨਹੀਂ ਰਾਈਸ ਤਾਂ ਅਸੀਂ ਮੰਗਾ ਸਕਦੇ ਹਾਂ ਪਾਕਿਸਤਾਨ ਤੋਂ ਮੰਗਾ ਸਕਦੇ ਹਾਂ ਉਹਨਾਂ ਦਾ ਬਾਸਮਤੀ ਬਹੁਤ ਅੱਛਾ ਹੈਗਾ ਨੋ ਡਾਊਟ ਬਟ ਅਸੀਂ ਇੰਡੀਆ ਨਾਲ ਕੰਫਰਟੇਬਲ ਫੀਲ ਕਰ ਰਹੇ ਹਾਂ ਖਾਸ ਕਰਕੇ ਪੰਜਾਬ ਸਾਡੀ ਆਪਣੀ ਧਰਤੀ ਹੈ ਇਹ ਜਿਹੜੀ ਨੋਸ਼ਨ ਬਣਾ ਰੱਖੀ ਆ ਲੋਕਾਂ ਨਾਲ ਲੋਕਾਂ ਨੂੰ ਵੀ ਇਹ ਇੱਥੇ ਸਪਰੇਹਾਂ ਹੋ ਗਈਆਂ ਜੀ ਇਹ ਹੋ ਗਈਆਂ ਇਹ ਇੱਕ ਪੋਲੀਟੀਕਲ ਏਜੰਡਾ ਵੀ ਹੋ ਸਕਦਾ ਮੈਂ ਇੱਕ ਬਿਜ਼ਨਸਮੈਨ ਹਾਂ ਆਈ ਡੋਂਟ ਵਾਂਟ ਟੂ ਗੋ ਇਨ ਟੂ ਦੈਟ ਬਟ ਅਸੀਂ ਜੋ ਰਾਈਸ ਮੰਗਾਉਂਦੇ ਹਾਂ ਬੈਸਟ ਕੁਆਲਿਟੀ 1121 ਪੰਜਾਬ ਦਾ ਰਾਈਸ ਹੈਗਾ ਸਾਰਾ ਹੁਸ਼ਿਆਰਪੁਰ ਬੈਲਟ ਜਿਹੜੀ ਹਿਮਾਚਲ ਜਾਣ ਲੱਗਦੀ ਆ ਉੱਥੇ ਹੀ ਹੁੰਦਾ ਹੈਗਾ ਰਾਈਸ ਐਂਡ ਇਟਸ ਗੁੱਡ ਔਰ ਇਟ ਇਜ਼ ਇੰਪੋਰਟਰ ਜੋ ਸਾਡਾ ਐਕਸਪੋਰਟਰ ਹੈਗਾ ਹੀ ਯੂ ਨੋ ਉਹਦੀ ਇੱਕ ਡਿਊਲ ਔਰ ਫਿਊਡੀਸ਼ਰੀ ਰਿਸਪੋਂਸੀਬਿਲਟੀ ਆ ਟੂ ਗਿਵ ਅਸ ਅ ਗੁੱਡ ਕੁਆਲਿਟੀ ਪ੍ਰੋਡਕਟ ਫਿਰ ਉਹ ਸਾਨੂੰ ਫਾਈਟੋ ਸੈਨੇਟਰੀ ਸਰਟੀਫਿਕੇਟ ਦਿੰਦੇ ਨੇ ਫਿਰ ਉਹ ਫਿਮੀਗੇਸ਼ਨ ਕਰਦੇ ਆ ਤਾਂ ਹੀ ਤਾਂ ਜਾ ਕੇ ਸਾਡੀ ਜਿਹੜੀ CFIA ਕਲੀਅਰੈਂਸ ਦਿੰਦੀ ਆ ਠੀਕ ਹੈ ਨਾ ਬਿਲਕੁਲ ਬਿਲਕੁਲ ਕਿਉਂਕਿ ਇੱਥੇ ਤਾਂ ਬੜੇ ਚੈੱਕ ਨੇ ਗੇ ਤਾਂ ਵੀ ਆਉਣੀ ਆ ਸਕਦਾ ਤੇ ਮਤਲਬ ਇਸ ਜਿਹੜਾ ਸਾਡਾ 11 ਕੀ ਝੋਨਾ ਹਾਂਜੀ ਹਾਂਜੀ ਉਹ ਉਸੇ ਦੀ ਗੱਲ ਕਰਦੇ ਹਾਂ 11-21 ਦੀ ਗੱਲ ਕਰਦੇ ਹਾਂ ਤੇ ਉਹਦੀ ਡਿਮਾਂਡ ਉਹਦੇ ਸਟੋਰਾਂ ਦੇ ਉੱਪਰ ਹੈਗੀ ਆ ਜੀ ਜਿਸ ਤਰ੍ਹਾਂ ਤੁਸੀਂ ਕਿਹਾ ਰੈਸਟੋਰੈਂਟਾਂ ਦੇ ਉੱਪਰ ਭੇਜਦੇ ਹੋ ਤੇ ਦੂਜੀ ਗੱਲ ਇਹ ਹੈ ਕਿ ਜੀ ਇੰਪੋਰਟ ਐਕਸਪੋਰਟ ਹੁੰਦਾ ਹੈ ਇਹ ਸੌਖਾ ਹੈ ਕੰਮ ਬਾਕੀਆਂ ਦੇ ਕਈ ਵਾਰੀ ਇਹ ਵੀ ਹੁੰਦਾ ਵੀ ਇਹਦੇ ਵਿੱਚ ਪ੍ਰੋਬਲਮਸ ਬੜੀਆਂ ਆਉਂਦੀਆਂ ਬੈਰੀਕੇਡ ਕੋਈ ਬੜੇ ਆਉਂਦੇ ਹੈਗੇ ਅਤੇ ਕੀ ਇੱਕ ਆਮ ਬੰਦਾ ਵੀ ਸੋਚ ਸਕਦਾ ਆ ਕਿ ਕੋਈ ਵੀ ਚੀਜ਼ ਉੱਥੋਂ ਕੋਈ ਮੰਗਵਾ ਸਕਦਾ ਇਸ ਤਰ੍ਹਾਂ ਦੀ ਫੂਡ ਦੇ ਵਿੱਚ ਹੈ ਜਾਂ ਕੋਈ ਇੱਥੋਂ ਚੀਜ਼ ਭੇਜਣੀ ਹੈ ਇਹਦੇ ਬਾਰੇ ਇਹਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਤੁਹਾਡਾ ਇੰਪੋਰਟ ਐਕਸਪੋਰਟ ਦੇਖੋ ਜੀ ਇੰਪੋਰਟ ਐਕਸਪੋਰਟ ਦਾ ਜਿਹੜਾ ਹੈਗਾ ਕੋਈ ਐਡਾ ਟਫ ਕੰਮ ਨਹੀਂ ਹੈਗਾ ਜੇ ਮੈਂ ਕਰ ਸਕਦਾ ਕੋਈ ਵੀ ਕਰ ਸਕਦਾ ਤੁਸੀਂ ਕਰੋ ਕੋਈ ਵੀ ਚੀਜ਼ ਮੰਗਵਾਉਣੀ ਹੈ ਇਟ ਇਜ਼ ਈਜ਼ੀ ਸਾਰਾ ਕੁਛ ਹੈਗਾ ਸ਼ਿਪਿੰਗ ਲਾਈਨ ਹੈਗੀ ਆ ਤੁਸੀਂ ਕਿਸੇ ਵੀ ਸ਼ਿਪਿੰਗ ਏਜੰਟ ਨਾਲ ਗੱਲ ਕਰਕੇ ਉਹ ਤੋਂ ਕੰਟੇਨਰ ਦਾ ਰੇਟ ਲੈ ਸਕਦੇ ਹੋ ਤੁਸੀਂ ਕੀ ਮੰਗਵਾਉਣਾ ਦੱਸ ਸਕਦੇ ਹੋ ਉੱਥੇ ਤੁਹਾਡੇ ਕਲੀਅਰਿੰਗ ਏਜੰਟ ਬੈਠੇ ਨੇ ਠੀਕ ਹੈ ਨਾ ਤੋ ਇਟ ਇਜ਼ ਮੇਰੇ ਖਿਆਲ 'ਚ ਤਾਂ ਕੋਈ ਦਿੱਕਤ ਹੈ ਨਹੀਂ ਠੀਕ ਹੈ ਐਵੇਂ ਹੀ ਉਹਨੂੰ ਘੁਮਾ ਘੁਮਾ ਕੇ ਕਹੀ ਜਾਈਏ ਤਾਂ ਵੱਖਰੀ ਗੱਲ ਹੈ ਇਟ ਇਜ਼ ਵੈਰੀ ਸਿੰਪਲ ਸਿੰਪਲ ਹੈ ਜੀ ਅਤੇ ਇੱਥੋਂ ਦਾ ਜਿਹੜਾ ਹੈਗਾ ਬਿਜ਼ਨਸ ਕਰਨਾ ਤੁਸੀਂ ਬਿਜ਼ਨਸ ਲਾਈਨ ਦੇ ਵਿੱਚ ਆਏ ਹੋ ਸਰਕਾਰਾਂ ਦੀਆਂ ਕਿਸ ਤਰ੍ਹਾਂ ਦੀਆਂ ਪੋਲਿਸੀਆਂ ਰਹਿੰਦੀਆਂ ਤੁਹਾਡੇ ਨਾਲ ਕਿਵੇਂ ਰਹਿੰਦਾ ਸੌਫਟ ਰਹਿੰਦੇ ਆ ਸਰਕਾਰਾਂ ਹੈਲਪ ਕਰਦੀਆਂ ਆ ਦੇਖੋ ਇੱਥੇ ਇੱਕ ਗੱਲ ਹੈਗੀ ਆ ਵੀ ਜਿੱਦਾਂ ਇੰਡੀਆ ਦੇ ਵਿੱਚ ਥੋੜ੍ਹਾ ਜਾਂ ਪੰਜਾਬ ਦੇ ਵਿੱਚ ਬਿਜ਼ਨਸ ਕਰਨ ਦਾ ਜਾਂ ਬਿਜ਼ਨਸਮੈਨ ਨੂੰ ਬੜੀਆਂ ਅਲੱਗ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ ਉੱਥੇ ਨਹੀਂ ਇੱਥੇ ਨਹੀਂ ਹੈ ਇੱਥੇ ਤਾਂ ਕੁਛ ਹੈ ਨਹੀਂ ਇੱਥੇ ਤਾਂ ਉਹ ਅਸੀਂ ਤਾਂ ਅੱਜ ਤੱਕ ਦੇਖੇ ਨਹੀਂ ਕਿਉਂਕਿ ਆਇਆ ਸਾਡੇ ਪਲਾਂਟ 'ਤੇ ਠੀਕ ਹੈ ਨਾ ਸੋ ਇੱਥੇ ਨਹੀਂ ਕੋਈ ਨਹੀਂ ਆਉਂਦਾ ਨੀਟ ਐਂਡ ਕਲੀਨ ਬਿਜ਼ਨਸ ਆ ਠੀਕ ਹੈ ਨਾ ਸਾਰਾ ਕੁਛ ਔਨਲਾਈਨ ਆ ਅਤੇ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ ਠੀਕ ਹੈ ਨਾ ਇੱਥੇ ਕੋਈ ਪਰਮਿਟ ਨਹੀਂ ਹੁੰਦੇ ਜੀ ਇੱਥੇ ਇੱਕ CFI ਦਾ ਲਾਇਸੈਂਸ ਆ ਉਹ ਵੀ ਤੁਹਾਡੀ ਉਹ ਡਿਊ ਡੈਲੀਜੈਂਸ ਕਰਦੇ ਨੇ ਤੁਹਾਡੀ ਕੰਪਨੀ ਦੀ ਔਰ ਲੇਬਲਿੰਗ ਦੇਖਦੇ ਨੇ ਉਹ ਉਹਨਾਂ ਦੀ ਦੈਟ ਇਜ਼ ਦੇਅਰ ਰਿਸਪੋਂਸੀਬਿਲਟੀ ਉਹ ਇੱਕ ਜੋਬ ਹੈਗੀ ਉਹ ਕਰਦੇ ਨੇ ਤਾਂ ਉਸ ਤੋਂ ਇਲਾਵਾ ਤਾਂ ਮੈਂ ਅਸੀਂ ਤਾਂ 8-9 ਸਾਲ ਹੋ ਗਏ ਕੰਮ ਕਰਦਿਆਂ ਨੂੰ ਕਿੰਨੇ ਹੀ ਕੰਟੇਨਰ ਆਉਂਦੇ ਨੇ ਰਾਈਸ ਦੇ ਜਾਂ ਸਾਡੇ ਵਰਗੇ ਹੋਰ ਬੜੇ ਇੰਪੋਰਟਰ ਬੈਠੇ ਨੇ ਇੱਥੇ ਸਾਤੋਂ ਵੀ ਵੱਡੇ ਨੇ ਪਰ ਅਸੀਂ ਕਦੇ ਦਿੱਕਤ ਮਹਿਸੂਸ ਨਹੀਂ ਕੀਤੀ ਥੈਂਕ ਯੂ ਸੋ ਮਚ ਭਾਅ ਜੀ ਡਿਟੇਲ 'ਚ ਤੁਹਾਡੇ ਨਾਲ ਕਰਾਂਗੇ ਜ਼ਰੂਰ ਗੱਲਬਾਤ ਥੈਂਕ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਮਨਦੀਪ ਸਿੰਘ ਪਹੁੰਚੇ ਹੋਏ ਨੇ ਇੰਡੀਆ ਤੋਂ ਆਏ ਨੇ ਪੰਜਾਬ ਤੋਂ ਮੋਹਾਲੀ ਤੋਂ ਆਏ ਨੇ ਅਤੇ ਉਹ ਸੌਫਟਵੇਅਰ ਡਿਵੈਲਪਮੈਂਟ ਦਾ ਉਹਨਾਂ ਦਾ ਹੈਗਾ ਬਿਜ਼ਨਸ ਅਤੇ ਉਹ ਕੀ ਫਿਊਚਰ ਦੇਖਦੇ ਆ ਇੱਥੇ ਅਲਬਰਟਾ ਦੇ ਵਿੱਚ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਦਾ ਫਿਊਚਰ ਦੇਖਦੇ ਆ ਅਤੇ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦਾ ਬਿਜ਼ਨਸ ਹੈ ਅਤੇ ਕਿਵੇਂ ਇਸ ਲਾਈਨ ਦੇ ਵਿੱਚ ਆਏ ਨੇ ਉਹ ਵੀ ਸਾਨੂੰ ਦੱਸਣਗੇ ਭਾਅ ਜੀ ਬਹੁਤ ਸਵਾਗਤ ਹੈ ਜੀ ਪੀਰ ਆਫ ਪੰਜਾਬ ਦੇ ਥੈਂਕ ਯੂ ਜੀ ਅਤੇ ਭਾਅ ਜੀ ਪਹਿਲਾਂ ਸਾਨੂੰ ਇਹ ਦੱਸੋ ਵੀ ਪੰਜਾਬ ਤੋਂ ਕਿੱਥੋਂ ਮੋਹਾਲੀ ਤੋਂ ਪੰਜਾਬ ਤੋਂ ਮੋਹਾਲੀ ਤੋਂ ਜੀ ਮੋਹਾਲੀ ਤੋਂ ਹਾਂਜੀ ਅਤੇ ਉਹ ਬਰਥ ਤੁਹਾਡਾ ਹਰਿਆਣੇ ਦਾ ਬਰਥ ਹਰਿਆਣਾ ਹਿਸਾਰ ਦਾ ਮੇਰਾ ਓਕੇ ਓਕੇ ਹਾਂਜੀ ਅਤੇ IT ਸੈਕਟਰ ਦੇ ਵਿੱਚ ਕਦੋਂ ਦੇ ਆਏ ਹੋ ਇਸ ਵਾਸਤੇ ਸੋ IT ਸੈਕਟਰ ਆਇਆ ਮੈਨੂੰ 15 ਈਅਰ ਹੋ ਗਿਆ ਆਲਮੋਸਟ ਐਂਡ ਰਾਈਟ ਨਾਓ ਆਪਣੀ ਕੰਪਨੀ ਮੋਹਾਲੀ ਐਂਡ ਬੈਂਗਲੋਰ ਦੋ ਲੋਕੇਸ਼ਨਸ 'ਤੇ ਦੋ ਲੋਕੇਸ਼ਨਾਂ ਦੇ ਉੱਪਰ ਐਂਡ ਵੀ ਆਰ ਲੁਕਿੰਗ ਟੂ ਐਸਟੈਬਲਿਸ਼ ਆਵਰ ਬਿਜ਼ਨਸ ਹੇਅਰ ਇਨ ਕੈਨੇਡਾ ਐਜ਼ ਵੈਲ ਸੋ ਤੇ ਅਜੇ ਤੁਸੀਂ ਪਹਿਲਾਂ ਕੈਨੇਡਾ 'ਚ ਦੇਖਿਆ ਜਾਂ ਕਿਸੇ ਹੋਰ ਕੰਟਰੀ 'ਚ ਵੀ ਦੇਖ ਰਹੇ ਸੀਗੇ ਨਹੀਂ ਆਲਰੇਡੀ ਹੈਡ ਰੀਸੈਂਟ ਟੂਰ ਇਨ ਯੂਰਪ ਐਜ਼ ਵੈਲ ਲਾਸਟ ਈਅਰ
ਬਟ ਕੈਨੇਡਾ ਇਜ਼ ਲੁਕਿੰਗ ਲਾਈਕ ਮੋਰ ਪ੍ਰੋਮਿਸਿੰਗ ਜ਼ਿਆਦਾ ਆਗੇ ਤਾਂ ਕਰਕੇ ਨਹੀਂ ਪੰਜਾਬੀ ਨਹੀਂ ਇੱਥੇ ਪ੍ਰੋਮਿਸਿੰਗ ਥੋੜ੍ਹਾ ਜ਼ਿਆਦਾ ਲੱਗ ਰਿਹਾ ਓਕੇ ਕੈਨੇਡਾ ਅਤੇ ਤੁਹਾਡੀ ਕੰਪਨੀ ਦਾ ਜਿਸ ਤਰ੍ਹਾਂ ਨਾਮ ਹੈ ਰੇਡੀਓ ਕੋਡ ਅਤੇ ਤੁਸੀਂ ਇਹਦੇ ਵਿੱਚ ਮੈਨੂੰ ਦੱਸੋ ਸਪੈਸੀਫਿਕ ਕਿਹੜੀ ਚੀਜ਼ ਦੇ ਵਿੱਚ ਜ਼ਿਆਦਾ ਸੋਫਟਵੇਅਰ ਦੇ ਵਿੱਚ ਸਾਨੂੰ ਥੋੜ੍ਹਾ ਸਿੰਪਲ ਭਾਸ਼ਾ ਦੇ ਵਿੱਚ ਦੱਸੋ ਸਮਝਾਓ ਸਾਨੂੰ ਇਹ ਤਾਂ ਮੈਂ ਤੁਹਾਨੂੰ ਕੀ ਦੱਸ ਦਿੰਦਾ ਵੀ ਸਾਨੂੰ ਸੋਫਟਵੇਅਰ ਜ਼ਿਆਦਾ ਕੰਪਿਊਟਰਾਂ ਦਾ ਥੋੜ੍ਹਾ ਬਹੁਤਾ ਸਮਝ ਆਉਂਦਾ ਆ ਅਤੇ ਜਾਂ ਫਿਰ ਸਾਨੂੰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਪੀ ਓ ਐੱਸ ਦਾ ਅਤੇ ਉਹ ਸਾਰਾ ਤੁਸੀਂ ਪੀ ਓ ਐੱਸ ਜਿੱਦਾਂ ਡਿਵੈਲਪ ਕਰਦੇ ਪੀ ਓ ਐੱਸ ਵੀ ਕਰਦੇ ਹਾਂ ਡਿਵੈਲਪ ਆਪਾਂ ਨੋਰਮਲ ਵੈਬਸਾਈਟ ਜਿਹੜੀ ਕਿਸੇ ਬਿਜ਼ਨਸ ਵਾਸਤੇ ਆਪਾਂ ਜਨਰੇਟ ਕਰਨੀ ਹੁੰਦੀ ਆ ਉਹ ਵੀ ਕਰਦੇ ਹਾਂ ਫਿਰ ਉਹ ਬਿਜ਼ਨਸ ਨੂੰ ਪ੍ਰਮੋਟ ਕਿਵੇਂ ਕਰਨਾ ਜਾਂ ਲੀਡ ਕਿਵੇਂ ਜਨਰੇਟ ਕਰਨੀ ਆ ਉਹ ਥਰੂ ਡਿਜੀਟਲ ਮਾਰਕੀਟਿੰਗ ਆਪਾਂ ਕਰਦੇ ਹਾਂ ਸੋ ਇਹ ਸਾਰੇ ਪ੍ਰੋਸੈਸ ਹੈਗੇ ਨੇ ਆਪਣੇ ਅਤੇ ਇਹ ਫਿਰ ਤੁਸੀਂ ਆਪਣਾ ਆਫਿਸ ਵੀ ਇੱਥੇ ਇਸਟੈਬਲਿਸ਼ ਕਰੋਗੇ ਜਾਂ ਫਿਰ ਇਹ ਆ ਵੀ ਸਾਰਾ ਕੁਛ ਜੇ ਤੁਸੀਂ ਉੱਥੇ ਹੀ ਅਪਡੇਟ ਕਰੋਗੇ ਨਹੀਂ ਆਫਿਸ ਆਪਾਂ ਇਸਟੈਬਲਿਸ਼ ਕਰਾਂਗੇ ਐਂਡ ਕਿਸੇ ਨਾਲ ਕਿਸੇ ਬੰਦੇ ਨੂੰ ਹਾਇਰ ਕਰਾਂਗੇ ਤਾਂ ਜਿਹੜਾ ਆਫਿਸ ਨੂੰ ਟੇਕ ਕੇਅਰ ਕਰੇਗਾ ਐਂਡ ਵੀ ਵਿਲ ਬੀ ਹੈਂਡਲਿੰਗ ਫਰੋਮ ਇੰਡੀਆ ਓਨਲੀ ਕਿਉਂਕਿ ਉੱਥੇ ਤੁਹਾਡੇ ਕੋਲ ਸਟਾਫ ਜ਼ਿਆਦਾ ਹੋਊਗਾ ਜਾਂ ਉੱਥੇ ਸਟਾਫ ਹੈਗਾ ਆਲਰੇਡੀ ਐਂਡ ਬਟ ਸਟਿਲ ਅਗਰ ਆਪਾਂ ਜ਼ਰੂਰਤ ਪਏਗੀ ਤਾਂ ਆਪਾਂ ਰੈਗੂਲਰ ਵਿਜ਼ਿਟ ਕਰ ਸਕਦੇ ਹਾਂ ਕੈਨੇਡਾ ਕੋਈ ਇਸ਼ੂ ਨਹੀਂ ਇੱਥੇ ਤੁਹਾਨੂੰ ਕਿੱਦਾਂ ਲੱਗਿਆ ਕਿ ਇੱਥੇ ਵੀ ਤੁਸੀਂ ਅਲਬਰਟਾ ਠੀਕ ਸਮਝਦੇ ਹੋ ਜਾਂ ਟੋਰਾਂਟੋ ਜਾਂ ਵੈਂਕੂਵਰ ਕਿਉਂਕਿ ਇਹ ਵੀ ਵੱਡੇ ਦੋ ਵੱਡੇ ਮੈਟਰੋ ਸਿਟੀ ਹੈਗੇ ਨੇ ਯਾ ਓਕੇ ਸੋ ਸੋ ਫਾਰ ਆਪਾਂ ਅੱਜ ਤਾਂ ਤੁਸੀਂ ਇੱਥੇ ਆਏ ਹੋਏ ਹੋ ਇੱਥੋਂ ਦੀਆਂ ਪਾਲਿਸੀਆਂ ਸਮਝ ਰਹੇ ਹੋ ਕਿਸ ਤਰ੍ਹਾਂ ਲੱਗ ਰਿਹਾ ਦੇਖੋ ਸੋ ਫਾਰ ਆਪਾਂ ਵੈਂਕੂਵਰ ਹੋ ਕੇ ਆਏ ਹਾਂ ਐਂਡ ਦੈਨ ਸਰੀ ਐਂਡ ਨਾਓ ਆਪਾਂ ਇੱਥੇ ਆਏ ਹਾਂ ਬਟ ਸੋ ਫਾਰ ਆਪਾਂ ਨੂੰ ਕੈਲਗਰੀ ਸਭ ਤੋਂ ਵਧੀਆ ਲੱਗੀ ਲੋਕੇਸ਼ਨ ਇਟਸ ਅਬਾਊਟ ਅਰੋਮਾ ਐਜ਼ ਵੈਲ ਕਿ ਆਪਾਂ ਰਹਿਣਾ ਕਿੱਥੇ ਆ ਜਾਂ ਬਿਜ਼ਨਸ ਕਿੱਥੇ ਅਸਟੈਬਲਿਸ਼ ਕਰਨਾ ਆਪਾਂ ਨੂੰ ਕਿੱਥੇ ਜ਼ਿਆਦਾ ਟੈਲੈਂਟ ਮਿਲੇਗਾ ਸੋ ਹਜੇ ਤੱਕ ਤਾਂ ਕੈਲਗਰੀ ਜ਼ਿਆਦਾ ਪ੍ਰੋਮਿਸਿੰਗ ਲੱਗ ਰਿਹਾ ਬਟ ਵੀ ਵਿਲ ਬੀ ਹੈਡਿੰਗ ਟੂ ਟੋਰਾਂਟੋ ਐਜ਼ ਵੈਲ ਇਹ ਵੀ ਤੁਹਾਡੀ ਵੱਡੀ ਅਚੀਵਮੈਂਟ ਹੈ ਕਿ ਕਿੰਨੇ ਸਾਲ ਹੋ ਗਏ ਤੁਸੀਂ ਤੁਹਾਨੂੰ ਸ਼ੁਰੂ ਕੀਤੀ ਕੰਪਨੀ 15 ਈਅਰ ਹੋ ਗਿਆ 15 ਈਅਰ ਹੋ ਗਿਆ ਅਤੇ ਬੜੀ ਵੱਡੀਆਂ ਕੰਪਨੀਆਂ ਆਲਰੇਡੀ ਵੀ ਇੱਥੇ ਆਲਰੇਡੀ ਬੈਠੀਆਂ ਸੋਫਟਵੇਅਰ ਵਾਲੀਆਂ ਅਤੇ ਉਹਨਾਂ ਨੂੰ ਵੀ ਦੇਖਦੇ ਹੋਣੇ ਕਿ ਤੁਸੀਂ ਸਰਚ ਤਾਂ ਕਰਦੇ ਹੀ ਹੋਣੇ ਵੀ ਯਾਰ ਆਲਰੇਡੀ ਬੈਠੀਆਂ ਕੰਪਨੀਆਂ ਅਤੇ ਉਹਨਾਂ ਦਾ ਕੰਪੀਟੀਸ਼ਨ ਦੀ ਗੱਲ ਹੈ ਜਾਂ ਕਹਿ ਲਓ ਕੰਪੀਟੀਸ਼ਨ ਦੀ ਹੈ ਨਾ ਜਦੋਂ ਮਾਰਕੀਟ 'ਚ ਆਉਂਦੇ ਹੋ ਫਿਰ ਕਈ ਚੀਜ਼ਾਂ ਦੇ ਸਵਾਲ ਤਾਂ ਖੜ੍ਹੇ ਹੁੰਦੇ ਦੇਖੋ ਕੰਪੀਟੀਸ਼ਨ ਤਾਂ ਮੈਂ ਤਾਂ ਸਮਝਾਂ ਕਿ ਮੈਂ ਉਹ ਬੜੇ ਟੈਕ ਜਾਇੰਟ ਨੇ ਜੀ ਆਪਣੇ ਵਰਗਾ ਬੰਦਾ ਕੋਈ ਵੀ ਅਗਰ ਬਿਜ਼ਨਸ ਕੋਈ ਕਰ ਰਿਹਾ ਅਗਰ ਉਹਨੂੰ ਵੈਬਸਾਈਟ ਚਾਹੀਦੀ ਹੈ ਜਾਂ ਮੋਬਾਈਲ ਐਪ ਚਾਹੀਦੀ ਹੈ ਜਾਂ ਐਨੀਥਿੰਗ ਰਿਲੇਟਿਡ ਟੂ ਸੋਫਟਵੇਅਰ ਚਾਹੀਦਾ ਉਹ ਡਾਇਰੈਕਟਲੀ ਅਪਰੋਚ ਨਹੀਂ ਕਰ ਸਕਦਾ ਉਹਨਾਂ ਨੂੰ ਦੇਰ ਇਜ਼ ਨੋ ਚੈਨਲ ਉਹ ਤੁਹਾਡੇ ਨਾਲ ਤੁਹਾਡੇ ਲਈ ਸੌਖਾ ਆ ਸਾਡੇ ਲਈ ਤਾਂ ਸੌਖਾ ਕਿਉਂਕਿ ਅਸੀਂ ਇੰਨੇ ਟੈਕ ਜਾਇੰਟ ਨਹੀਂ ਹੈਗੇ ਹਾਲੇ ਸਿੱਧੀ ਗੱਲ ਹੈ ਵੀ ਹਜੇ ਮਾਲਕ ਸਾਹਮਣੇ ਆ ਹਾਂ ਹਜੇ ਆਪਣਾ ਬਾਬਾ ਦੇਖਦਾ ਹਾਲੇ ਠੀਕ ਹੈ ਭਾਜੀ ਥੈਂਕ ਯੂ ਸੋ ਮੱਚ ਓਕੇ ਡੀਆ ਥੈਂਕ ਯੂ ਸੋ ਮੱਚ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਰ ਮਨਿੰਦਰ ਢਿੱਲੋਂ ਸਾਡੇ ਨਾਲ ਨੇ ਅਤੇ ਉਹਨਾਂ ਤੋਂ ਅਸੀਂ ਜਾਣਦੇ ਹਾਂ ਕਿ ਅੱਜ ਦਾ ਜਿਹੜਾ ਫੰਕਸ਼ਨ ਸੀਗਾ ਉਹਦੇ ਵਿੱਚ ਇਮੀਗ੍ਰੇਸ਼ਨ ਦਾ ਕਿੰਨਾ ਕੁ ਰੋਲ ਹੈ ਅਤੇ ਕਿੰਨਾ ਕੁ ਸੌਖਾ ਹੋਇਆ ਜਾਂ ਟ੍ਰੇਡ ਵਿੱਚ ਕੰਮ ਕਰਨਾ ਜਾਂ ਉਸ ਤੋਂ ਬਾਅਦ ਇਹ ਹੈ ਕਿ ਕਿਸੇ ਇੱਕ ਛੋਟੇ ਵਪਾਰ ਦੇ ਲਈ ਤੁਸੀਂ ਇੱਧਰੋਂ ਜਾਂ ਉੱਧਰੋਂ ਆਉਣਾ ਅਤੇ ਉਹਦੇ ਵਿੱਚ ਕੀ ਕਿੰਨਾ ਕੁ ਸੌਖਾ ਹੈ ਅਲਬਰਟਾ ਦੀ ਗਵਰਨਮੈਂਟ ਨੇ ਹੁਣ ਕੀਤਾ ਹੋਇਆ ਭਾਅ ਜੀ ਬਹੁਤ ਸਵਾਗਤ ਹੈ ਜੀ ਥੈਂਕ ਯੂ ਭਾਅ ਜੀ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਜੀ ਅਤੇ ਮੈਨੂੰ ਤਾਂ ਪਹਿਲਾਂ ਇਹੀ ਦੱਸੋ ਜੀ ਜਿਹੜਾ ਜੇ ਇੱਕ ਛੋਟੇ ਕਾਰੋਬਾਰੀ ਨੇ ਇੱਥੋਂ ਜਾਣਾ ਆ ਕਿਤੇ ਬਿਜ਼ਨਸ ਕਰਨਾ ਆ ਅਤੇ ਇੰਡੀਆ ਦੀ ਗੱਲ ਅੱਜ ਜਿਹੜੀ ਸਾਰੇ ਫੰਕਸ਼ਨ ਦੇ ਵਿੱਚ ਇਹੀ ਹੋ ਰਹੀ ਹੈ ਅਤੇ ਇੱਕ ਐਂਟਰਪ੍ਰੀਨਰ ਜਿਹੜਾ ਆਪਾਂ ਨੂੰ ਕਹਿੰਦੇ ਹਾਂ ਅਤੇ ਉਹਦੇ ਬਾਰੇ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦੀਆਂ ਪੋਲਿਸੀਆਂ ਆ ਅਲਬਰਟਾ ਦੀਆਂ ਦੇਖੋ ਜੀ ਅੱਜ ਜਿਹੜਾ ਇਵੈਂਟ ਸੀਗਾ ਜੀ ਇਹਦੇ ਵਿੱਚ ਜਿਹੜੇ ਆਪਣੇ ਮਿਨਿਸਟਰ ਨੇ ਰਾਜਨ ਸਾਹਨੀ ਮਿਨਿਸਟਰ ਆਫ ਇਮੀਗ੍ਰੇਸ਼ਨ ਟ੍ਰੇਡ ਐਂਡ ਮਲਟੀਕਲਚਰਿਜ਼ਮ ਉਹਨਾਂ ਨੇ ਹੋਸਟ ਕੀਤਾ ਇੰਡੀਅਨ ਕੌਂਸਲੇਟ ਸੋ ਬੇਸਿਕਲੀ ਇੱਕ ਨੈਟਵਰਕਿੰਗ ਸੈਸ਼ਨ ਸੀਗਾ ਜਿਹਦੇ 'ਚ ਇੰਡੀਅਨ ਬਿਜ਼ਨਸਮੈਨ ਵੀ ਆਏ ਹੋਏ ਨੇ ਅਤੇ ਕੈਨੇਡੀਅਨ ਬਿਜ਼ਨਸਮੈਨ ਵੀ ਹੈਗੇ ਨੇ ਸੋ ਆਪਸ ਇੱਕ ਨੈਟਵਰਕਿੰਗ ਦੀ ਓਪਰਚੁਨਿਟੀ ਸੀਗੀ ਵੀ ਕੀ ਚੀਜ਼ਾਂ ਆਪਾਂ ਐਕਸਪਲੋਰ ਕਰ ਸਕਦੇ ਸੋ ਉਹਦੇ ਵਿੱਚ ਜਿਹੜੇ ਅਲਬਰਟਾ ਦੇ ਐਡਵਾਂਟੇਜ ਇਮੀਗ੍ਰੇਸ਼ਨ ਜਿਹੜਾ ਪ੍ਰੋਗਰਾਮ ਹੈਗਾ ਉਹਦੇ ਡਾਇਰੈਕਟਰ ਵੀ ਸੀਗੇ ਉਹਨਾਂ ਨੇ ਜਿਹੜੀ ਵੀ ਆਪਸ਼ਨਸ ਅਵੇਲੇਬਲ ਹੈਗੀਆਂ ਅਲਬਰਟਾ 'ਚ ਇਨਵੈਸਟ ਕਰਨ ਦੀ ਔਰ ਪੀ ਆਰ ਲੈਂਡ ਦੀ ਉਹਦੇ ਬਾਰੇ ਉਹਨਾਂ ਨੇ ਡਿਟੇਲ ਦਿੱਤੀ ਉਹਦੇ ਵਿੱਚ ਜਿਹੜਾ ਮੇਨ ਹੈਗਾ ਜੀ ਪ੍ਰੋਗਰਾਮ ਉਹ ਐਂਟਰਪ੍ਰੀਨਰ ਪ੍ਰੋਗਰਾਮ ਹੈਗਾ ਰੂਰਲ ਐਂਟਰਪ੍ਰੀਨਰ ਪ੍ਰੋਗਰਾਮ ਹੈਗਾ ਉਹਦੇ ਵਿੱਚ ਜਿੱਦਾਂ 300,000 ਤੁਹਾਡੀ ਨੈਟਵਰਥ ਹੋਣੀ ਚਾਹੀਦੀ ਹੈ ਮਿਨੀਮਮ ਇੰਡੀਆ ਤੋਂ ਕਿਸੇ ਨੇ ਇੱਥੇ ਆਉਣਾ ਹਾਂਜੀ ਇੰਡੀਆ ਤੋਂ ਕਿਤੋਂ ਵੀ ਆਉਣਾ ਇੱਥੇ ਇਨਵੈਸਟਮੈਂਟ ਕਰਨੀ ਹੈ ਅਤੇ ਉਹਦੇ ਵਿੱਚ ਪੀ ਆਰ ਦਾ ਜਿਹੜਾ ਪ੍ਰੋਸੈਸ ਹੈ ਪੀ ਆਰ ਦਾ ਜਿਹੜਾ ਪ੍ਰੋਸੈਸ ਹੈਗਾ ਜੀ ਸੋ ਮਿਨੀਮਮ ਤੁਹਾਡੀ ਨੈਟਵਰਥ ਜਿਹੜੀ ਆ 300,000 ਕੈਨੇਡੀਅਨ ਡਾਲਰਸ ਹੋਣੀ ਚਾਹੀਦੀ ਹੈ ਔਰ ਤੁਸੀਂ ਇੱਥੇ ਇੱਕ ਬਿਜ਼ਨਸ ਪਲਾਨ ਦੇਣਾ ਵਿਜ਼ਿਟ ਕਰਕੇ ਉਹ ਬਿਜ਼ਨਸ ਪਲਾਨ ਜਿਹੜਾ ਰੂਰਲ ਕਮਿਊਨਿਟੀ ਦੇ ਵਿੱਚ ਤੁਸੀਂ ਦੇਖ ਕੇ ਆਪਣਾ ਉਹਦੇ ਅਕੋਰਡਿੰਗਲੀ ਦੇਣਾ ਅਤੇ ਉਹਦੇ ਬੇਸ 'ਤੇ ਫਿਰ ਤੁਹਾਨੂੰ ਜਿਹੜੀ ਹੈ ਪੀ ਆਰ ਦੀ ਓਪਰਚੁਨਿਟੀ ਹੈਗੀ ਹੈ
ਉਹਦੇ ਬੇਸਿਕ ਏਜ ਵੀ ਦੇਖਣਗੇ ਐਕਸਪੀਰੀਅੰਸ ਦੇਖਣਗੇ ਤਿੰਨ ਸਾਲ ਦਾ ਤੁਹਾਡੇ ਕੋਲ ਬਿਜ਼ਨਸ ਐਕਸਪੀਰੀਅੰਸ ਹੋਣਾ ਚਾਹੀਦਾ ਮਿਨੀਮਮ ਹਾਈ ਸਕੂਲ ਹੋਣਾ ਚਾਹੀਦਾ ਬੇਸਿਕ ਇੰਗਲਿਸ਼ ਆਉਣੀ ਚਾਹੀਦੀ ਹੈ ਸੋ ਇੱਦਾਂ ਦੀ ਅੱਗੇ ਡੀਟੇਲਸ ਉਹਨਾਂ ਦੀ ਵੈਬਸਾਈਟ 'ਤੇ ਹੈਗੀਆਂ ਜੀ ਅਲਬਰਟਾ ਦੀ ਅਤੇ ਤੁਸੀਂ ਕਿਸ ਸਪੈਸੀਫਿਕ ਬਿਜ਼ਨਸ ਦੇ ਵਿੱਚ ਆਉਣਾ ਉਹ ਤੁਸੀਂ ਉੱਥੋਂ ਡਿਟੇਲ ਲੈ ਸਕਦੇ ਹੋ ਹਾਂਜੀ ਬਿਜ਼ਨਸ ਤੁਸੀਂ ਕੋਈ ਵੀ ਕਰ ਸਕਦੇ ਹੋ ਬੇਸਿਕਲੀ ਰੂਰਲ ਆਊਟਸਾਈਡ ਆਫ ਕੈਲਗਰੀ ਮੈਟਰੋਪੋਲੀਟਨ ਅਤੇ ਆਊਟਸਾਈਡ ਆਫ ਐਡਮਿੰਟਨ ਰੂਰਲ ਸਟ੍ਰੀਮ ਦੇ ਹੈਗਾ ਠੀਕ ਹੈ ਤੁਸੀਂ ਰੂਰਲ ਦੇ ਵਿੱਚ ਇਨਵੈਸਟ ਕਰਦੇ ਹੋ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਹੋ ਸਕਦਾ ਅਤੇ ਅਗਰ ਪਿਛਲੇ ਸਮੇਂ ਦੇ ਅਕੋਰਡਿੰਗ ਦੇਖੀਏ ਤਾਂ ਹੁਣ ਵਾਲੇ ਸਮੇਂ ਦੇ ਵਿੱਚ ਕੀ ਇਹ ਥੋੜ੍ਹਾ ਬਹੁਤ ਸੌਖਾ ਹੋਇਆ ਪਹਿਲਾਂ ਹਾਂਜੀ ਪਹਿਲਾਂ ਤਾਂ ਅਲਬਰਟਾ ਕੋਲ ਇੱਦਾਂ ਕੋਈ ਪ੍ਰੋਗਰਾਮ ਹੁੰਦਾ ਨਹੀਂ ਸੀ ਸੋ ਹੁਣ ਲੇਟਲੀ ਇਹਨਾਂ ਨੇ ਇੰਟਰੋਡਿਊਸ ਕੀਤਾ ਹੈਗਾ ਹੌਲੀ ਹੌਲੀ ਉਹਦੇ ਵਿੱਚ ਥੋੜ੍ਹੇ ਜਿਹੇ ਹੋਰ ਚੇਂਜਸ ਕਰ ਰਹੇ ਨੇ ਉਹਨੂੰ ਈਜ਼ੀ ਬਣਾ ਰਹੇ ਨੇ ਬੇਸਡ ਔਨ ਜੋ ਫੀਡਬੈਕ ਇਹਨਾਂ ਨੂੰ ਮਿਲ ਰਹੀ ਹੈ ਉਹਦੇ ਅਕੋਰਡਿੰਗਲੀ ਹੁਣ ਇਹਨੂੰ ਪ੍ਰੋਗਰਾਮ ਨੂੰ ਜ਼ਿਆਦਾ ਇਨਕਰੇਜ ਕਰ ਰਹੇ ਨੇ ਓਪਰਚੁਨਿਟੀ ਜਿਹੜੀ ਬੈਟਰ ਹੋਈ ਜੇ ਮੈਂ ਥੋੜ੍ਹੇ ਹੋਰ ਸੌਖਾ ਕਰਕੇ ਤੁਹਾਡੇ ਤੋਂ ਸਮਝਣਾ ਚਾਹਾਂ ਕਿਉਂਕਿ ਤੁਹਾਡੇ ਕੋਲ ਤਾਂ ਫਾਈਲਾਂ ਆਉਂਦੀਆਂ ਤੁਸੀਂ ਪ੍ਰੋਸੈਸਿੰਗ ਦੇਖਦੇ ਹੋ ਕਿ ਅਗਰ ਕੋਈ ਬੰਦਾ ਉੱਥੋਂ ਅਪਲਾਈ ਕਰਦਾ ਹੈ ਇਸ ਟਾਈਮ ਦੇ ਵਿੱਚ ਠੀਕ ਹੈ ਜੀ ਗਵਰਨਮੈਂਟਾਂ ਦੇ ਤਾਂ ਚਲੋ ਠੀਕ ਹੈ ਗਵਰਨਮੈਂਟ ਦਾ ਕਹਿ ਦਿੰਦੀਆਂ ਜੀ ਇਹ ਪਲਾਨ ਸਾਡੇ ਕੋਲ ਹੈਗੇ ਨੇ ਪਰ ਐਕਚੁਅਲੀ ਤੁਸੀਂ ਫਾਈਲਾਂ ਦੇ ਪ੍ਰੋਸੈਸ ਦਾ ਵੀ ਤੁਹਾਨੂੰ ਪਤਾ ਆ ਅਤੇ ਕਿੰਨਾ ਕੁ ਸਮਾਂ ਇਹਦੇ ਵਿੱਚ ਲੱਗ ਜਾਂਦਾ ਅਗਰ ਬੰਦਾ ਆਪਣੇ ਡਾਕੂਮੈਂਟ ਪੂਰੇ ਕਰਕੇ ਇਸ 'ਚ ਆਉਣਾ ਚਾਹੁੰਦਾ ਦੇਖੋ ਹਜੇ ਕੋਈ ਅਫੀਸ਼ੀਅਲ ਟਾਈਮ ਫਰੇਮ ਨਹੀਂ ਇਹਦਾ ਹੈਗਾ ਕਿਉਂਕਿ ਨਵਾਂ ਪ੍ਰੋਗਰਾਮ ਹੈਗਾ ਸੋ ਇਹਦੇ ਵਿੱਚ ਤੁਹਾਨੂੰ ਪਹਿਲਾਂ ਤੁਸੀਂ ਵਿਜ਼ਿਟ ਕਰਨਾ ਵਿਜ਼ਿਟ ਕਰਕੇ ਤੁਸੀਂ ਆਪਣਾ ਇੱਕ ਲੋਕਲ ਵਿਜ਼ਿਟ ਕਰਕੇ ਬਿਜ਼ਨਸ ਪਲਾਨ ਦੇਣਾ ਉਹ ਬਿਜ਼ਨਸ ਪਲਾਨ ਤੁਸੀਂ ਸਬਮਿਟ ਕਰੋਗੇ ਉਹ ਸਟੱਡੀ ਕਰਨਗੇ ਉਹਦੇ ਅਕੋਰਡਿੰਗਲੀ ਫਿਰ ਤੁਹਾਨੂੰ ਉਹ ਓਪਰਚੁਨਿਟੀ ਦਿੰਦੇ ਆ ਵੀ ਹਾਂਜੀ ਤੁਸੀਂ ਤੁਹਾਡਾ ਅਸੀਂ ਮੰਨ ਲਿਆ ਹੈਗਾ ਇਨ ਪ੍ਰਿੰਸੀਪਲ ਹੁਣ ਤੁਸੀਂ ਅੱਗੇ ਇਨਵੈਸਟ ਕਰ ਦਿਓ ਸੋ ਜਿਹੜੇ ਵੀ ਬਿਜ਼ਨਸ ਤੁਸੀਂ ਇਨਵੈਸਟ ਕਰਦੇ ਹੋ ਇੱਕ ਸਾਲ ਤੁਸੀਂ ਮਿਨੀਮਮ ਉਹਦਾ ਓਪਰੇਸ਼ਨ ਦਿਖਾ ਕੇ ਫਿਰ ਉਹ ਤੁਹਾਨੂੰ ਨੋਮੀਨੇਸ਼ਨ ਦੇਣਗੇ ਸੋ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗੇਗਾ ਸਾਰੇ ਪ੍ਰੋਸੈਸ ਨੂੰ ਔਰ ਅੱਜ ਇਹੀ ਡਿਸਕਸ ਹੋਇਆ ਸੀ ਵੀ ਥੋੜ੍ਹੇ ਪ੍ਰੋਪਰ ਸਾਨੂੰ ਕੋਈ ਟਾਈਮਲਾਈਨ ਮਤਲਬ ਚਲੋ ਇੱਕ ਟ੍ਰੇਡ ਦਾ ਵੱਖਰਾ ਹੈਗਾ ਰਾਹ ਅਤੇ ਇੱਕ ਟ੍ਰੇਡ ਦੇ ਨਾਲ ਇਮੀਗ੍ਰੇਸ਼ਨ ਦਾ ਇਹ ਸੌਖਾ ਕੀਤਾ ਹੈ ਗਵਰਨਮੈਂਟ ਨੇ ਰਾਈਟ ਮਤਲਬ ਇੱਕ ਮਤਲਬ ਓਪਰਚੁਨਿਟੀ ਦਿੱਤੀ ਹੈ ਵੀ ਤੁਸੀਂ ਇੱਥੇ ਪਰਮਾਨੈਂਟ ਵੀ ਰਹਿ ਸਕਦੇ ਹਾਂਜੀ ਅਲਬਰਟਾ ਕਿਉਂਕਿ ਇਨਵੈਸਟਮੈਂਟ ਚਾਹੁੰਦੀ ਹੈ ਸੋ ਅੱਜ ਮਿਨਿਸਟਰ ਨੇ ਵੀ ਔਰ ਜਿਹੜੇ ਟ੍ਰੇਡ ਦੇ ਮਿਨਿਸਟਰ ਨੇ ਰਾਈਟ ਉਹਨਾਂ ਨੇ ਇਨਕਰੇਜ ਕੀਤਾ ਵੀ ਤੁਸੀਂ ਅਲਬਰਟਾ ਦੇ ਵਿੱਚ ਇਨਵੈਸਟ ਕਰੋ ਸੋ ਇਨਵੈਸਟਮੈਂਟ ਦੇ ਨਾਲ ਨਾਲ ਜੇ ਤੁਹਾਨੂੰ ਤੁਸੀਂ ਪੀ ਆਰ ਲਈ ਇੰਟਰਸਟਿਡ ਉਹ ਵੀ ਤੁਹਾਨੂੰ ਮਿਲਦੀ ਹੈ ਤਾਂ ਇਟਸ ਵਿਨ ਵਿਨ ਸਿਚੁਏਸ਼ਨ ਹੈਗੀ ਥੈਂਕ ਯੂ ਨਵਿੰਦਰ ਸਤਿ ਸ਼੍ਰੀ ਅਕਾਲ ਥੈਂਕ ਯੂ ਇੰਡੀਆ ਤੋਂ ਜਿਹੜਾ ਡੈਲੀਗੇਟ ਆਇਆ ਹੋਇਆ ਉਹ ਸਾਰੇ ਡੈਲੀਗੇਟ ਨੂੰ ਲੀਡ ਕਰ ਰਹੇ ਨੇ ਮਨੀਸ਼ ਸ਼ਰਮਾ ਜੀ ਅਤੇ ਇੰਡੀਆ ਤੋਂ ਆਏ ਨੇ ਅਸੀਂ ਉਹਨਾਂ ਤੋਂ ਜਾਣਦੇ ਹਾਂ ਇੱਥੇ ਆਉਣ ਦਾ ਉਹਨਾਂ ਦਾ ਮੇਨ ਪਰਪਜ਼ ਕੀ ਕਿਸ ਤਰ੍ਹਾਂ ਦਾ ਅਤੇ ਅਲਬਰਟਾ ਦੇ ਵਿੱਚ ਵੀ ਆਏ ਨੇ ਕਿ ਉਹ ਬਾਕੀ ਸੂਬਿਆਂ ਦੇ ਵਿੱਚ ਵੀ ਗਏ ਨੇ ਅਤੇ ਟ੍ਰੇਡ ਨੂੰ ਲੈ ਕੇ ਪਿਛਲੇ ਸਾਲਾਂ ਦੇ ਅਕੋਰਡਿੰਗ ਟ੍ਰੇਡ ਕਿੰਨਾ ਕੁ ਵਧਿਆ ਅਤੇ ਇਹ ਸਾਰੇ ਉੱਥੇ ਜਾਣਦੇ ਹਾਂ ਮਨੀਸ਼ ਜੀ ਤੁਹਾਡਾ ਸਵਾਗਤ ਹੈ ਜੀ ਥੈਂਕ ਯੂ ਸੋ ਮਚ ਥੈਂਕ ਯੂ ਜੀ ਅਤੇ ਜਿਸ ਤਰ੍ਹਾਂ ਮੈਂ ਇਹ ਗੱਲ ਕਰਦਾ ਸੀ ਮਨੀਸ਼ ਜੀ ਕਿ ਟ੍ਰੇਡ ਜਿਹੜਾ ਆ ਕੈਨੇਡਾ ਦੇ ਨਾਲ ਇੰਡੀਆ ਦਾ ਪਿਛਲੇ ਸਾਲਾਂ ਦੇ ਮੁਕਾਬਲੇ ਵਧਿਆ ਜਾਂ ਹਜੇ ਥੋੜ੍ਹੀ ਉਹਦੀ ਰੇਸ਼ੋ ਸਲੋ ਆ ਕਿਸ ਤਰ੍ਹਾਂ ਦੇਖਦੇ ਹੋ ਜੀ ਅਗਰ ਹਮ ਐਕਸਪੋਰਟ ਸੈਕਟਰ ਕੀ ਬਾਤ ਕਰੇ ਤੋ ਜੋ ਗਰੋਥ ਹੋਈ ਹੈ ਐਕਸਪੋਰਟਸ ਕੀ ਇੰਡੀਆ ਕੈਨੇਡਾ ਕੇ ਬੀਚ ਮੇਂ ਵੋ ਲਗਭਗ 27% ਕੇ ਆਸ ਪਾਸ ਰਹੀ ਹੈ 2020-21 ਮੇਂ ਜੋ ਰੇਸ਼ੋ ਥਾ ਔਰ ਅਗਰ ਆਪ 21-22 ਮੇਂ ਉਸਕੋ ਕੰਪੇਅਰ ਕਰੇਂਗੇ ਸੋ ਦੇਰ ਹੈਜ਼ ਬੀਨ ਐਨ ਇਨਕਰੀਜ਼ ਆਫ ਅਬਾਊਟ 26-27% ਤੋ ਰਾਹੁਲ ਜੀ ਆਪ ਬਾਕੀ ਸਟੇਟ ਮੈਂ ਬੈਂਕ ਆਪ ਬਤਾ ਰਹੇ ਕਿ ਵੈਂਕੂਵਰ ਵੀ ਆਪ ਗਏ ਥੇ ਔਰ ਆਗੇ ਵੀ ਹੋ ਸਕਤੇ ਟੋਰਾਂਟੋ ਵੀ ਜਾਣਾ ਤੋ ਕੈਸੇ ਦੇਖ ਰਹੇ ਹੈ ਅਲਬਰਟਾ ਕੋ ਕੈਸੇ ਦੇਖ ਰਹੇ ਹੈ ਨੋ ਇਟਸ ਅ ਗੁੱਡ ਸਿਟੀ ਟੂ ਇਨਵੈਸਟ ਇਨ ਹਮਾਰਾ ਜੋ ਡੈਲੀਗੇਸ਼ਨ ਹੈ ਵੋ ਵੈਨਕੂਵਰ ਔਰ ਕੈਲਗਰੀ ਮੇਂ ਹੈ ਥਾ ਔਰ ਅੱਜ ਕੈਲਗਰੀ ਮੇਂ ਇਹ ਇਵੈਂਟ ਹੋਇਆ ਜੋ ਮਿਨਿਸਟਰ ਸਾਹਨੀ ਕੇ ਸਾਥ ਹੈ ਐਂਡ ਮੋਸਟ ਆਫ ਆਰ ਡੈਲੀਗੇਟਸ ਆਰ ਹੈਪੀ ਐਂਡ ਦੇ ਆਰ ਲੁਕਿੰਗ ਫੋਰਵਰਡ ਦੈਟ ਯੂ ਨੋ ਟੂ ਸੈਟ ਅਪ ਐਨ ਆਫਿਸ ਹੇਅਰ ਐਂਡ ਕੈਲਗਰੀ ਇਜ਼ ਵਨ ਆਫ ਦੀ ਲੋਕੇਸ਼ਨਸ ਵੇਅਰ ਦੇ ਕੈਨ ਲੁੱਕ ਫੋਰਵਰਡ ਟੂ ਯੂ ਨੋ ਹੈਵ ਇਨਵੈਸਟਮੈਂਟ ਐਂਡ ਐਕਸਪੋਰਟ ਓਪਰਚੁਨਿਟੀਜ਼ ਤੋ ਕਿਸ ਸੈਕਟਰ ਮੇਂ ਜ਼ਿਆਦਾ ਇਨਵੈਸਟਮੈਂਟ ਦੇਖੀਏ ਹਮਾਰੇ ਅਲਬਰਟਾ ਕੋ ਸਪੈਸ਼ਲੀ ਅਗਰ ਦੇਖੀਏ ਹਮਾਰੇ ਜੋ ਕੰਪਨੀਜ਼ ਯਹਾਂ ਪੇ ਹੈ ਕਿਤਨੇ ਲੋਕ ਡੈਲੀਗੇਟ ਵੋ ਮਲਟੀ ਸੈਕਟੋਰਲ ਹੈ ਜਿਸਮੇ ਕਿ ਆਇਲ ਐਂਡ ਰਿਫਾਈਨਰੀ ਸੇ ਹੈ ਟੈਕਸਟਾਈਲ ਸੇ ਹੈ ਫੂਡ ਐਂਡ ਐਗਰੋ ਸੇ ਹੈ ਸੋ ਇਟਸ ਐਨ ਮਿਕਸ ਐਂਡ ਮੈਚ ਮਲਟੀ ਸੈਕਟੋਰਲ ਡੈਲੀਗੇਸ਼ਨ ਹੈ ਹਮਾਰੇ ਸਾਥ 15 ਲੋਕ ਹੈ ਔਰ 9 ਕੰਪਨੀਜ਼ ਆਈ ਹੋਈ ਹੈ ਔਰ ਹਮ ਚਾਹਤੇ ਹੈ ਕਿ ਵੋ ਯਹਾਂ ਪੇ ਕੈਨੇਡੀਅਨ ਕਾਊਂਟਰ ਪਾਰਟਸ ਕੇ ਸਾਥ ਬਿਜ਼ਨਸ ਕਰੇ ਤੋ ਸਪੈਸ਼ਲੀ ਅਗਰ ਐਨਰਜੀ ਸੈਕਟਰ ਕੀ ਮੈਂ ਬਾਤ ਕਰੇ ਜਾਂ ਐਗਰੀਕਲਚਰ ਮੇਂ ਕਿਸ ਸੈਕਟਰ ਮੇਂ ਅਭੀ ਜ਼ਿਆਦਾ ਬਿਜ਼ਨਸ ਆਲਰੇਡੀ ਕਰ ਰਹੇ ਹੈ ਇੰਡੀਆ ਔਰ ਕੈਨੇਡਾ ਔਰ ਆਗੇ ਫਿਊਚਰ ਮੇਂ ਕਿਸ ਚੀਜ਼ ਮੇਂ ਜ਼ਿਆਦਾ ਦੇਖ ਰਹੇ ਹੈ ਜੋ ਥਰਸਟ ਏਰੀਆਜ਼ ਹੈ ਵੋ ਯਹੀ ਹੈ ਫਾਰਮਾਸੂਟੀਕਲ ਹੈ ਟੈਕਸਟਾਈਲ ਹੈ ਫੂਡ ਐਂਡ ਐਗਰੀ ਹੈ ਇਹ ਸਭ ਤੋਂ ਜ਼ਿਆਦਾ ਥਰਸਟ ਏਰੀਆਜ਼ ਹੈ ਜਿਸ ਮੇਂ ਬਿਜ਼ਨਸ ਹੋ ਰਹਾ ਹੈ ਜਾਂ ਔਰ ਆਗੇ ਆਟੋ ਐਂਡ ਸਲਰੀਜ਼ ਹੈ ਜਹਾਂ ਪੇ ਔਰ ਵੀ ਬੜ ਸਕਦਾ ਹੈ
तो जो गवर्नमेंट की पॉलिसी है चाहे वो ओवरऑल कनाडा की हो या अल्बर्टा की हो, गवर्नमेंट की पॉलिसी होती है ना इंपोर्ट एक्सपोर्ट में बिजनेस में, कंपनी को थोड़ा बेनिफिट हो, कंपनी वही वहीं टिकती है जहाँ पे गवर्नमेंट उनको थोड़ा इजी रखती है। देखिए ऐसा है, मैं आपको बताता हूँ कि इंडिया और कनाडा के बीच में जो सीपा का नेगोशिएशंस हो रहा है वो बहुत फास्ट ट्रैक है। सो कोशिश है कि इस साल के एंड में या अर्ली नेक्स्ट ईयर तक कुछ डिसीजन आएगा जिसमें कि ट्रेड और एनहेंस होगा। और जहाँ अगर आईटी सेक्टर की बात करें और एजुकेशन में बहुत ज़्यादा मतलब इंडिया से स्टूडेंट्स यहाँ आ रहे हैं, तो उनके फ्यूचर में के बारे में क्या सोचते हैं? कि मुझे ये लगता है जो एजुकेशन सेक्टर की आप बात कर रहे हैं और इमिग्रेशन के लिए जो आप बता रहे हैं कि लोग यहाँ पे आ रहे हैं, थोड़ा सा अगर नॉर्म्स ईज़ हो जाएंगे, थोड़े से वीज़ा नॉर्म्स जो कि थोड़ा सा टाइम लगता है अभी स्पेशली गेटिंग इनटू द कनाडा फॉर बिजनेस ट्रिप्स और यू नो द फैमिली वीज़ाज, तो आई थिंक द पीपल विल कम मोर टू कनाडा। कोविड की वजह से थोड़ा सा स्लो डाउन है, बट हाँ वो थोड़ा सा जो भी बैकलॉग है आई बिलीव व्हेन दैट विल बी क्लियर्ड इट विल बी इजी एक्सेस। तो मनीष जी एक मेरा ये सवाल है कि अगर इंडिया में एक छोटा स्मॉल बिजनेसमैन है, अगर वो चाहता है कि मैं ट्रेड करूं, मैं मेरा सामान जो कनाडा में जाए या किसी और कंट्री में जाए, तो किस चीज़ पे ज़्यादा इंडिया सोच रहा है कि इनको इजी हो, इनके लिए कोई ज़्यादा फॉर्मेलिटी ना हो, पेपर वर्क नहीं, तभी उसी के लिए उसी के बैरिकेड ना हो। हाँ जी, आपकी तो देखिए हमारी जो एसोसिएशन है फेडरेशन ऑफ इंडियन एक्सपोर्ट ऑर्गेनाइजेशन, ये सेटअप मिनिस्ट्री ऑफ कॉमर्स गवर्नमेंट ऑफ इंडिया की है, जिसमें कि हम उन्हें चाहे एसएमई है चाहे स्टार्टअप है उनको इनक्रेज करते हैं कि वो हमारे साथ जुड़ें, और हमारे साथ जुड़ेंगे तो उन्हें उतनी ही हम फैसिलिटीज़ के बारे में बताते हैं, क्या कितना वो आगे ट्रेड एनहेंस करने के लिए किन चीज़ों का ध्यान रख सकते हैं, उनके लिए क्या नॉर्म्स ईजी हैं क्या मुश्किल हैं, उनको सारी जानकारी दी जाती है। तो अगर मैं बात करूँ अखीर में कि मोदी गवर्नमेंट में फ्यूचर में कैसा रहेगा बिजनेस? बहुत अच्छा रहेगा, क्योंकि गवर्नमेंट इज़ वर्किंग वेरी पॉजिटिवली टुवर्ड्स द एंगेजमेंट्स, एंड आई फील दैट द टू वे ट्रेड विल इमर्ज यू नो इन अ गुड वे। एक थोड़ा सा ये है कि जो अमेरिका और कनाडा को देखते हैं, जो यूक्रेन और रशिया का है, कि उसकी वजह से कोई कहीं थोड़ी बहुत प्रॉब्लम आई और बिजनेस में जा ठीक रहा, कोई ऐसी नहीं? नहीं देखिए दोनों चीज़ें अपनी जगह हैं, बट मार्केट्स आर डिफरेंट। यूक्रेन एंड जो रशिया मार्केट है दैट इज़ डिफरेंट मार्केट, यूएस एंड कनाडा दे आर डिफरेंट मार्केट। सो पीपल हु आर केटरिंग टू द कैनेडियन मार्केट और द यूएस मार्केट दे विल हैव डिफरेंट थॉट्स अबाउट द रशिया और यूक्रेन मार्केट, बट स्टिल आई फील दैट मुझे लगता है कि इसको आप नहीं ट्रेड पे इम्पैक्ट ज़रूर होगा, बिकॉज ऑब्वियसली थोड़ा सा ज़रूर इम्पैक्ट आया था, बट आई बिलीव दैट विल गो आउट। थैंक यू सर। प्रो पंजाब टीवी देखने वाला बहुत बहुत स्वागत है जी, मैं हाँ कमल जी। अज असी पहुँचे हैं जी BMO सैक्टर कैलगरी के, इतने अज एक वफद इंडिया तो आया इमीग्रेशन तो ट्रेड के संबंध के, साढ़े नाल इमीग्रेशन मिनिस्टर तो ट्रेड मिनिस्टर राजन सानी साढ़े नाल ने, तो असं उन्होंने तो जानते हैं जो अज का प्रोग्राम सेगा, तो वह प्रोग्राम का परपज की सीगा, तो डेलीगेट आया तो उन्होंने नाल की विचार तंदरे हुए ने, तो फ्यूचर के जो ट्रेड है वो बारे की सोचते हैं, तो इमीग्रेशन पॉलिसियां किस तरह दिया ने ट्रेड के लिए स्पैशली? मैडम बहुत बहुत स्वागत है जी। थैंक यू जी, सत श्री अकाल जी। तो मैम जिहड़ा अज दा प्रोग्राम सीगा सानू थोड़ा इहदे बारे दस्सो जी। हाँ जी, अज दा प्रोग्राम डेलीगेशन आया सी फ्रॉम इंडिया, जिहड़ा ऑर्गेनाइजेशन हैगा फेडरेशन ऑफ इंपोर्ट एक्सपोर्ट ऑर्गेनाइजेशन, उन्होंने डेलीगेशन लियांदी सी इत्थे कनाडा, एंड जिहड़े साडे कौंसल जनरल हैगे आ मिस्टर मनीष फ्रॉम वैंकूवर, उन्होंने दा मैनू फोन आया सीगा पिछले महीने, तो कह रहे सी वी तुसी साडे लई है ना कोई रिसेप्शन ऑर्गेनाइज करो, असी चाहुंदे हैगे आ कि जिहड़े साडे डेलीगेट्स आ रहे आ इंडिया तो उन्होंने थोड़ा वाला पता होना चाहिए इन्वेस्टमेंट बारे हियर इन अलबर्टा। सो इस करके मैं बड़ा अज सोहना फंक्शन सी, इट वाज रियली नाइस, असी फंक्शन रखे सी, तो जेडे सारे इतने कैलगरी विच साडे स्टेक होल्डर्स है लाइक कैलगरी इकोनॉमिक डिवेलपमेंट, द चेंबर ऑफ कॉमर्स, द एयरपोर्ट, उन्होंने असी बुलाया सी, तो उन्होंने कहा भी देखो जी डेलीगेशन आ रही है इंडिया तो तुम इन्हों दसो, इन्हों इनफॉर्मेशन दो, सो इफ दे वॉन्ट टू डू बिजनेस हियर दे नो हाउ टू।
ਤੇ ਕਿਸ ਸੈਕਟਰ ਦੇ ਵਿੱਚ ਜ਼ਿਆਦਾ ਇਨਵੈਸਟਮੈਂਟ ਜਾਂ ਟ੍ਰੇਡ ਨੂੰ ਪ੍ਰਮੋਟ ਕਰ ਰਿਹਾ ਜੀ ਅਲਬਰਟਾ? ਦੇਖੋ ਜੀ, ਅਸੀਂ ਇਸ ਤਰ੍ਹਾਂ ਤਾਂ ਕਹਿੰਦੇ ਨਹੀਂ ਹੈਗਾ ਵੀ ਕੋਈ ਇੱਕ ਖਾਸ ਸੈਕਟਰ ਹੈਗਾ, ਵੀ ਕਾਲ ਦਿਸ ਸੈਕਟਰ ਐਗਨੋਸਟਿਕ। ਤਾਂ ਸਾਡਾ ਇੱਕ ਕਰਾਊਨ ਕਾਰਪੋਰੇਸ਼ਨ ਵੀ ਹੈਗਾ, ਇਨਵੈਸਟ ਅਲਬਰਟਾ ਕਾਰਪੋਰੇਸ਼ਨ, ਉਹਨਾਂ ਦਾ ਕੰਮ ਹੈਗਾ ਟੂ ਡੂ ਇਨਵੈਸਟਮੈਂਟ ਅਟ੍ਰੈਕਸ਼ਨ। ਤਾਂ ਅੱਜ ਕੱਲ੍ਹ ਆਈ ਟੀ ਸਪੇਸ ਵਿੱਚ ਕਾਫੀ ਜ਼ਿਆਦਾ ਇੰਟਰਸਟ ਹੈ। ਕੱਲ੍ਹ ਵੀ ਸਾਡੀ ਅਨਾਊਂਸਮੈਂਟ ਹੋਈ ਸੀ ਅਪਲੈਕਸਿਸ ਇਨ ਦੀ ਆਈ ਟੀ ਸੈਕਟਰ। ਸੋ ਅਸੀਂ ਤਾਂ ਕਹਿੰਦੇ ਜਿੱਥੇ ਮਰਜ਼ੀ ਜਿਹੜੇ ਸੈਕਟਰ ਵਿੱਚ ਹੋਵੇ, ਹੈ ਨਾ, ਇਨਵੈਸਟਮੈਂਟ ਵਿਲ ਟੇਕ ਇਟ। ਅਤੇ ਇੰਡੀਆ ਦੇ ਨਾਲ ਤੁਹਾਡਾ ਟ੍ਰਿਪ ਵੀ ਸ਼ਾਇਦ ਜਾਣਾ ਸੀਗਾ, ਚਲੋ ਹੋ ਸਕਦਾ ਫਿਊਚਰ ਦੇ ਵਿੱਚ ਜਾਣਾ ਹੋਵੇ, ਅਤੇ ਇੰਡੀਆ ਦੇ ਨਾਲ ਅਲਬਰਟਾ ਦਾ ਟ੍ਰੇਡ ਨੂੰ ਲੈ ਕੇ ਕਿਸ ਤਰ੍ਹਾਂ ਸੋਚ ਰਹੇ ਹੋ ਜੀ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਦਾ ਰਹਿਣ ਵਾਲਾ? ਹੁਣ ਦਾ ਫਿਊਚਰ ਇਜ਼ ਵੈਰੀ ਬ੍ਰਾਈਟ ਜੀ, ਕਿਉਂਕਿ ਫੈਡਰਲ ਸਰਕਾਰ ਨੇ ਇੱਕ ਸਟਰੈਟਜੀ ਅਨਾਊਂਸ ਕੀਤੀ ਸੀ, ਦੀ ਇੰਡੋ ਪੈਸਿਫਿਕ ਸਟਰੈਟਜੀ। ਤਾਂ ਖਾਸ ਕਰਕੇ ਇੰਡੀਆ ਵੱਲ ਧਿਆਨ ਹੈਗਾ ਆ, ਕਿਉਂਕਿ ਇੰਡੀਆ ਅੱਜ ਕੱਲ੍ਹ ਇਜ਼ ਅ ਫਿਫਥ ਲਾਰਜੈਸਟ ਇਕੋਨਮੀ, 2030 ਤੱਕ ਇਟ ਵਿਲ ਬੀ ਦ ਥਰਡ ਲਾਰਜੈਸਟ ਇਕੋਨਮੀ। ਤਾਂ ਅਸੀਂ ਜਾਣਦੇ ਸੀ ਬਹੁਤ ਸਾਰੀਆਂ ਨਾ ਓਪਰਚੁਨਿਟੀਜ਼ ਹੈਗੀਆਂ ਨੇ। ਸੋ ਇਸ ਕਰਕੇ ਜਦੋਂ ਇੰਡੀਆ ਤੋਂ ਕੋਈ ਡੈਲੀਗੇਸ਼ਨ ਆਉਂਦੀ ਹੈਗੀ ਆ, ਆਈ ਟੇਕ ਨੋਟਿਸ ਐਂਡ ਆਈ ਟੇਕ ਇੰਟਰਸਟ। ਅਤੇ ਤੁਹਾਡੇ ਕੋਲ ਇਮੀਗ੍ਰੇਸ਼ਨ ਡਿਪਾਰਟਮੈਂਟ ਵੀ ਹੈ, ਅਤੇ ਟ੍ਰੇਡ ਦਾ ਅਤੇ ਇਮੀਗ੍ਰੇਸ਼ਨ ਦਾ ਕੁਝ ਹੱਦ ਤੱਕ ਇਹ ਸੰਬੰਧ ਵੀ ਹੈ। ਅਗਰ ਕੋਈ ਬਿਜ਼ਨਸ ਇੱਥੇ ਕਰਨਾ ਚਾਹੁੰਦਾ ਹੈ ਤਾਂ ਉਹਦੇ ਲਈ ਵੀ ਅਲਬਰਟਾ ਦੀਆਂ ਪੋਲਿਸੀਜ਼ ਬੜੀਆਂ ਸੌਫਟ ਨੇ, ਹੋਰ ਵੀ ਤੁਸੀਂ ਇਹਨੂੰ ਸੌਫਟ ਕੀਤਾ ਆ ਕਿ ਕੋਈ ਬਿਜ਼ਨਸ ਇੱਥੇ ਆ ਸਕਦਾ ਹੈ, ਅਤੇ ਉਹ ਉਸ ਪੋਲਿਸੀ ਬਾਰੇ ਥੋੜ੍ਹਾ ਤੁਹਾਨੂੰ ਦੱਸੋ। ਹਾਂਜੀ, ਸੰਬੰਧ ਤਾਂ ਹੈ ਬਿਲਕੁਲ ਜੀ, ਕਿਉਂਕਿ ਕਈ ਵਾਰੀ ਜਦੋਂ ਇੱਥੇ ਹੁਣ ਡੈਲੀਗੇਸ਼ਨ ਆਈ ਹੈਗੀ ਆ, ਉਹਨਾਂ ਨੂੰ ਤਾਂ ਪਤਾ ਨਹੀਂ ਹੈਗਾ ਕਿ ਸਾਡੀਆਂ ਇੰਨੀਆਂ ਇਮੀਗ੍ਰੇਸ਼ਨ ਸਟ੍ਰੀਮਸ ਹੈਗੀਆਂ ਨੇ। ਹੁਣ ਫੋਰ ਐਗਜ਼ਾਮਪਲ, ਜਿਹੜਾ ਸਾਡਾ ਰੂਰਲ ਆਂਟਰਪ੍ਰੀਨਰ ਸਟ੍ਰੀਮ ਹੈਗਾ, ਜੇ ਕੋਈ ਚਾਹੇ ਦੇ ਵਾਂਟ ਟੂ ਕਮ ਹੇਅਰ, ਇੱਥੇ ਆਪਣੀ ਇਨਵੈਸਟਮੈਂਟ ਲਿਆ ਸਕਦੇ। ਜਿਹੜੇ ਛੋਟੇ ਛੋਟੇ ਸ਼ਹਿਰ ਹੈਗੇ ਇਨ ਰੂਰਲ ਕਮਿਊਨਿਟੀਜ਼, ਉੱਥੇ ਰਹਿ ਕੇ ਦੇ ਕੈਨ ਓਪਨ ਅਪ ਅ ਬਿਜ਼ਨਸ। ਸੋ ਦੈਟਸ ਆਲਸੋ ਟ੍ਰੇਡ ਐਂਡ ਇਟਸ ਆਲਸੋ ਇਮੀਗ੍ਰੇਸ਼ਨ। ਅਤੇ ਅਖੀਰ ਦੇ ਵਿੱਚ ਜਿਹੜੇ ਇੱਥੋਂ ਦੇ ਸਮਾਲ ਬਿਜ਼ਨਸਮੈਨ ਨੇ, ਹਾਂਜੀ, ਉਹ ਵੀ ਚਾਹੁੰਦੇ ਹੋਣੇ ਵੀ ਅਸੀਂ ਵੀ ਟ੍ਰੇਡ ਕਰੀਏ, ਜਾਂ ਸਾਡਾ ਵੀ ਅਸੀਂ ਵੀ ਕਿਸੇ ਅਨਦਰ ਕੰਟਰੀ ਜਾਂ ਇੰਡੀਆ ਕਹਿ ਲਓ ਵੀ ਇੰਡੀਆ ਅਸੀਂ ਚਾਹੀਏ ਕਿ ਸਾਡਾ ਜਿਹੜਾ ਸਮਾਨ ਹੈ ਛੋਟੇ ਪੱਧਰ ਦਾ ਚਾਹੀਏ ਬਣਾਉਂਦੇ ਹਾਂ ਅਸੀਂ, ਉਹ ਵੀ ਉੱਥੇ ਜਾਣਾ ਚਾਹੀਏ, ਉੱਥੇ ਜਾਣਾ ਚਾਹੀਦਾ, ਜਾਂ ਇੰਡੀਆ ਦੇ ਵਿੱਚ ਵੀ ਬੜੇ ਸਮਾਲ ਸਕੇਲ ਜਿਹੜੀ ਇੰਡਸਟਰੀ ਹੈ ਉਹ ਵੀ ਚਾਹੁੰਦੇ ਹੋਣੀ ਕਿ ਅਸੀਂ ਅਲਬਰਟਾ ਜਾਂ ਕੈਨੇਡਾ ਦੇ ਵਿੱਚ ਆਉਣਾ ਚਾਹੀਏ? ਅਤੇ ਅਖੀਰ ਦੇ ਵਿੱਚ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਮੈਂ ਕਹਿਣਾ ਚਾਹਾਂਗੀ ਕਿ ਤੁਸੀਂ ਮੈਨੂੰ ਕੰਟੈਕਟ ਕਰੋ, ਕਿਉਂਕਿ ਸਾਡਾ ਪੂਰਾ ਡਿਪਾਰਟਮੈਂਟ ਹੈਗਾ ਦੈਟ ਸਪੈਸ਼ਲਾਈਜ਼ਸ ਇਨ ਐਕਸਪੋਰਟ ਸਪੈਸ਼ਲੀ। ਅਸੀਂ ਕੌਨਸੀਅਰਜ ਸਰਵਿਸ ਅਸੀਂ ਡਿਜ਼ਾਈਨ ਕਰਦੇ ਹੈਗੇ ਹਾਂ। ਸੋ ਸੋਚੋ ਜੇ ਇੱਥੇ ਕੋਈ ਕੰਪਨੀ ਹੈਗੀ ਹੂ ਵਾਂਟਸ ਟੂ ਐਕਸਪੋਰਟ ਟੂ ਇੰਡੀਆ, ਸਾਡੇ ਕਾਫੀ ਸਾਰੇ ਕਨੈਕਸ਼ਨਸ ਹੈਗੇ ਨੇ। ਸੋ ਆਈ ਵੁੱਡ ਸੇ ਕੰਟੈਕਟ ਮੀ, ਸਾਡਾ ਪੂਰਾ ਡਿਪਾਰਟਮੈਂਟ ਇਸੀ 'ਤੇ ਕੰਮ ਕਰਦਾ। ਅਤੇ ਲਾਸਟ ਸਵਾਲ ਮੇਰਾ ਮੈਮ ਇਹ ਹੈ ਕਿ ਬਾਕੀ ਪ੍ਰੋਵਿੰਸ ਦੇ ਅਕੋਰਡਿੰਗ ਅਲਬਰਟਾ ਮਤਲਬ ਇੰਪੋਰਟਰ ਨੂੰ ਜਿਹੜਾ ਕੋਈ ਬਾਹਰੋਂ ਕੋਈ ਆਉਣਾ ਚਾਹੁੰਦਾ ਹੈ ਤਾਂ ਉਹਨਾਂ ਦੇ ਲਈ ਕਿਸ ਤਰ੍ਹਾਂ ਆਇਆ ਅਲਬਰਟਾ ਬਾਕੀ ਸੂਬਿਆਂ ਦੇ ਅਕੋਰਡਿੰਗ? ਆਈ ਥਿੰਕ ਅਲਬਰਟਾ, ਹੁਣ ਦੇਖੋ ਜੀ, ਅਸੀਂ ਕਾਫੀ ਸਾਰੀ ਐਕਸਪੋਰਟ ਬਿਜ਼ਨਸ ਸਾਡੀ ਜਾਂਦੀ ਹੈਗੀ, ਦ ਮੋਸਟ ਇਨ ਆਲ ਆਫ ਕੈਨੇਡਾ। ਅਸੀਂ ਇੰਪੋਰਟ ਵੀ ਕਰ ਰਹੇ ਹੈਗੇ ਹਾਂ, ਪਰ ਅਸੀਂ ਹੁਣ ਚਾਹ ਰਹੇ ਹੈਗੇ ਹਾਂ ਕਿ ਜਿਹੜੀ ਸਾਡੀ ਐਕਸਪੋਰਟ ਕਮੋਡਿਟੀਜ਼ ਹੈਗੀਆਂ ਅਸੀਂ ਹੋਰ ਮਾਰਕੀਟਸ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਹੈਗੇ ਹਾਂ। ਸੋ ਇਨ ਟਰਮਸ ਆਫ ਵਟ ਵੀ ਐਕਸਪੋਰਟ, ਵੀ ਆਰ ਵਨ ਆਫ ਦ ਲੀਡਰਸ, ਐਂਡ ਇੰਪੋਰਟ ਓਪਰਚੁਨਿਟੀਜ਼ ਆਰ ਓਪਨਿੰਗ ਅਪ ਟੂ। ਥੈਂਕ ਯੂ ਮੈਮ, ਥੈਂਕ ਯੂ ਸੋ ਮਚ। ਓਕੇ, ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਸਾਡੇ ਨਾਲ ਮੌਜੂਦ ਨੇ ਰਾਹੁਲ ਸ਼ਰਮਾ ਜੀ, ਜਿਹੜੇ ਡਾਇਰੈਕਟਰ ਨੇ ਟ੍ਰੇਡ ਦੇ ਅਲਬਰਟਾ ਦੇ ਵੱਲੋਂ, ਅਤੇ ਅਸੀਂ ਉਹਨਾਂ ਤੋਂ ਜਾਣਦੇ ਹਾਂ ਕਿ ਇੰਡੀਆ ਦਾ ਅਤੇ ਕੈਨੇਡਾ ਦਾ ਜਾਂ ਸਪੈਸ਼ਲੀ ਅਲਬਰਟਾ ਦਾ ਕਿਸ ਤਰ੍ਹਾਂ ਦਾ ਟ੍ਰੇਡ ਹੁੰਦਾ ਆ, ਅਤੇ ਕਿੰਨਾ ਕੁ ਸੌਖਾ ਆ ਕੰਪਨੀਆਂ ਦੇ ਲਈ ਇਸ ਚੀਜ਼ ਦੇ ਵਿੱਚ ਇਨਵੋਲਵ ਹੋਣਾ, ਅਤੇ ਬਾਕੀ ਸੂਬਿਆਂ ਦੇ ਮੁਕਾਬਲੇ ਕਿੰਨਾ ਕੁ ਟਫ ਹੈ, ਜਾਂ ਅਲਬਰਟਾ ਦੀਆਂ ਪੋਲਿਸੀਆਂ ਕਿਸ ਤਰ੍ਹਾਂ ਨੇ ਬਾਕੀ ਸੂਬਿਆਂ ਦੇ ਮੁਕਾਬਲੇ? ਰਾਹੁਲ ਜੀ, ਤੁਹਾਡਾ ਸਵਾਗਤ ਹੈ ਜੀ। ਥੈਂਕ ਯੂ, ਥੈਂਕ ਯੂ। ਅਤੇ ਰਾਹੁਲ ਜੀ, ਮੇਰਾ ਪਹਿਲਾ ਸਵਾਲ ਇਹੀ ਹੈ ਜੀ ਕਿ ਕਿਹੜੀਆਂ ਕੰਪਨੀਆਂ ਜਿਹੜੀਆਂ ਇੱਥੋਂ ਇੰਡੀਆ ਦੇ ਵਿੱਚ ਜ਼ਿਆਦਾ ਟ੍ਰੇਡ ਦੇ ਲਈ ਜਾ ਰਹੀਆਂ, ਕਿਸ ਸੈਕਟਰ ਦੇ ਵਿੱਚ ਜ਼ਿਆਦਾ ਨੇ? ਮੋਸਟਲੀ ਸਾਡੀ ਜਿਹੜੀ ਕੰਪਨੀ ਇੱਥੋਂ ਜਾ ਰਹੀ ਹੈ, ਇਟਸ ਇਨ ਆਇਲ ਐਂਡ ਗੈਸ ਐਂਡ ਐਨਰਜੀ, ਉਹ ਤੋਂ ਬਾਅਦ ਐਗਰੀਕਲਚਰ ਜੀ, ਕਮੋਡਿਟੀਜ਼ ਐਂਡ ਸਰਵਿਸਿਜ਼ ਐਂਡ ਪ੍ਰੋਡਕਟਸ, ਐਂਡ ਫੂਡ ਪ੍ਰੋਸੈਸਿੰਗ ਦੇ ਵਿੱਚ ਬਣਿਆ ਬਣਾਇਆ ਜਿਹੜਾ ਖਾਣਾ ਹੁੰਦਾ, ਔਰ ਫੂਡ ਪ੍ਰੋਸੈਸਿੰਗ ਦੇ ਵਿੱਚ ਦੈਨ ਇੰਟਰਨੈਟ ਆਫ ਥਿੰਗਸ, ਜਿਹਨਾਂ ਵੀ ਕੁਛ ਟੈਕਨੋਲੋਜੀ ਬੇਸ ਔਰ ਟੈਕਨੋਲੋਜੀ ਰਿਲੇਟਡ ਕੰਪਨੀਜ਼ ਹੈ, ਐਂਡ ਦੈਨ ਫਾਈਨਲੀ ਵੀ ਸੀ ਲੋਟ ਆਫ ਮੂਵਮੈਂਟ ਇਨ ਜਿੱਦਾਂ ਐਰੋਸਪੇਸ ਐਂਡ ਲੋਜਿਸਟਿਕਸ। ਸਾਡੇ ਏਅਰਪੋਰਟਸ ਇੱਥੇ ਕੈਲਗਰੀ ਐਡਮਿੰਟਨ ਦੇ ਕਾਫੀ ਕੰਮ ਕਰ ਰਹੇ ਹੈ ਟੂ ਮੇਕ ਅਲਬਰਟਾ ਅ ਲੋਜਿਸਟੀਕਲ ਹੱਬ ਫੋਰ ਆਲ ਆਫ ਕੈਨੇਡਾ। ਸੋ ਅਸੀਂ ਹੁਣੇ ਹਾਲ ਹੀ 'ਚ ਇੰਡੀਆ ਐਨਰਜੀ ਵੀਕ ਦੇ ਵਿੱਚ ਪਾਰਟੀਸਪੇਟ ਕੀਤਾ ਸੀ, ਜਿੱਥੇ 14 ਕੰਪਨੀਆਂ ਇੱਥੋਂ ਅਲਬਰਟਾ ਤੋਂ ਗਈਆਂ ਸੀ, ਔਰ ਅਲਬਰਟਾ ਕੈਨੇਡਾ ਪਵੇਲੀਅਨ ਦੇ ਵਿੱਚ ਸੀ ਸਾਡੇ ਨਾਲ, ਐਂਡ ਉਹਨਾਂ ਨੇ ਇੰਡੀਅਨ ਕੰਪਨੀਜ਼ ਨਾਲ ਐਨਰਜੀ ਸੈਕਟਰ ਦੇ ਵਿੱਚ ਕਾਫੀ ਮੀਟਿੰਗਸ ਕੀਤੀਆਂ ਸੀ, ਐਂਡ ਹੋਪਫੁਲੀ ਦੇ ਮੇਕ ਸਮ
sales in India. ਅੱਜ ਦਾ ਜਿਹੜਾ ਫੰਕਸ਼ਨ ਹੈ ਜੀ ਇਹਦੇ ਵਿੱਚ ਵੀ ਖਾਸ ਕੀ ਰਹਿਣ ਵਾਲਾ ਜੀ ਇਹਦੇ ਵਿੱਚ ਖਾਸ ਤੇ ਮੇਨ ਇਹ ਹੈਗਾ ਕਿ ਅਸੀਂ ਪ੍ਰਮੋਟ ਕਰਦੇ ਹਾਂ ਬਿਟਵੀਨ ਅਲਬਰਟਾ ਐਂਡ ਇੰਡੀਆ ਰਿਸ਼ਤਾ ਅੱਛਾ ਹੋਵੇ ਟ੍ਰੇਡ ਹੋਵੇ ਪੀਪਲ ਐਂਡ ਗੁੱਡਸ ਐਂਡ ਸਰਵਿਸਿਜ਼ ਦੋਨੋਂ ਮੂਵ ਔਨ ਬਿਟਵੀਨ ਦ ਟੂ ਜੁਰਿਸਡਿਕਸ਼ਨਸ ਸੋ ਸਰਕਾਰ ਨੇ ਕਾਫੀ ਅੱਛੀ ਪਾਲਿਸੀਜ਼ ਰੱਖੀ ਹੈ ਬੋਥ ਕੈਨੇਡਾ ਐਂਡ ਅਲਬਰਟਾ ਸਪੈਸ਼ਲੀ ਜਿਹਦੇ ਵਿੱਚ ਅਸੀਂ ਇੱਥੇ ਅਲਬਰਟਾ ਕੰਪਨੀਜ਼ ਨੂੰ ਕਾਫੀ ਅਸਿਸਟੈਂਸ ਦਿੰਦੇ ਹਾਂ ਔਰ ਇੱਦਾਂ ਦੇ ਵੇਲੇ ਜਦੋਂ ਬਾਹਰੋਂ ਇੰਡੀਆ ਤੋਂ ਖਾਸ ਕਰਕੇ ਅੱਛੀ ਡੈਲੀਗੇਸ਼ਨ ਆਉਂਦੀ ਹੈ ਤਾਂ ਅਸੀਂ ਇੱਦਾਂ ਦੇ ਇਵੈਂਟਸ ਔਰਗਨਾਈਜ਼ ਕਰਦੇ ਹਾਂ ਤਾਂ ਕਿ ਅਲਬਰਟਾ ਦੀ ਇੰਡਸਟਰੀ ਔਰ ਇੰਡੀਅਨ ਇਨ ਕੰਪਨੀਜ਼ ਜਿਹੜੀ ਵਿਜ਼ਿਟ ਕਰ ਰਹੀ ਹੈ ਉਹ ਆਪਸ ਮਿਲ ਕੇ ਬਿਜ਼ਨਸ ਦੀ ਗੱਲਾਂ ਅੱਗੇ ਲੈ ਕੇ ਜਾ ਸਕਦੇ ਤੇ ਜ਼ਿਆਦਾ ਕੰਪਨੀਆਂ ਇੱਥੋਂ ਨੇ ਅਲਬਰਟਾ ਤੋਂ ਜ਼ਿਆਦਾ ਉੱਥੇ ਇੰਡੀਆ ਇਨਵੈਸਟਮੈਂਟ ਕਰਦੀਆਂ ਜਾਂ ਉੱਥੋਂ ਦੀਆਂ ਕੰਪਨੀਆਂ ਇੱਥੇ ਜ਼ਿਆਦਾ ਕਰਦੀਆਂ ਇਹ ਕੋਈ ਰੇਸ਼ੋ ਤੁਹਾਡੇ ਕੋਲ ਸੀ ਨੰਬਰ ਸੀ ਰੇਸ਼ੋ ਦੇਖੋ ਇਹਦਾ ਹੈਗਾ ਕਿ ਇੰਡੀਆ ਤੋਂ ਵੱਡੀ ਕੰਪਨੀਜ਼ ਅਲਬਰਟਾ ਆਉਂਦੀਆਂ ਕਾਫੀ ਕਿਉਂਕਿ ਇੰਡੀਆ 'ਚ ਕਾਫੀ ਵੱਡੇ ਕੰਗਲੋਮੇਟਸ ਹੈ ਕਾਫੀ ਵੱਡੇ ਹਾਊਸਿਸ ਹੈ ਜਿੱਦਾਂ ਇੰਡੀਆ ਦੇ ਵਿੱਚ ਇੱਥੋਂ ਟਾਟਾ ਕੰਸਲਟੈਂਸੀ ਸਰਵਿਸਿਜ਼ ਵਿਪਰੋ ਐਮਫੋਸਿਸ ਕਾਫੀ ਕੰਪਨੀ ਹੈਗੀ ਇੱਥੇ ਆਈਟੀ ਕੰਪਨੀਜ਼ ਔਰ ਉਹ ਵੱਡੀ ਇਨਵੈਸਟਮੈਂਟ ਕਰਦੀ ਹੈ ਸੋ ਇੰਡੀਆ ਤੋਂ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਇੱਕ ਵੱਡੀ ਇੱਕ ਕੰਪਨੀ ਆ ਕੇ ਕਾਫੀ ਵੱਡੀ ਕਰਦੀ ਹੈ ਪਰ ਇੱਥੇ ਅਲਬਰਟਾ ਇਜ਼ ਅ ਸਮਾਲ ਐਂਡ ਮੀਡੀਅਮ ਐਂਟਰਪ੍ਰਾਈਜ਼ ਜਿੱਦਾਂ ਤੁਹਾਨੂੰ ਪਤਾ ਇੱਥੇ ਕਾਫੀ ਵੱਡੀ ਕੰਪਨੀਜ਼ ਨਹੀਂ ਹੈ ਪਰ ਛੋਟੀ ਛੋਟੀ ਕੰਪਨੀਆਂ ਵਿਦ ਵਰਲਡ ਕਲਾਸ ਟੈਕਨੋਲੋਜੀਜ਼ ਕਾਫੀ ਨੇ ਐਂਡ ਦੇ ਗੋ ਟੂ ਇੰਡੀਆ ਬਾਏ ਬਿਗ ਨੰਬਰਸ ਤੇ ਅਸੀਂ ਹਰ ਸਾਲ ਹੰਡਰਡਸ ਆਫ ਕੰਪਨੀਜ਼ ਲੈ ਕੇ ਜਾਂਦੇ ਹਾਂ ਔਰ ਆਪਣਾ ਹੁਣ ਹਾਲ ਹੀ 'ਚ ਕਾਫੀ ਕੰਪਨੀਜ਼ ਨੇ ਉੱਥੇ ਇੰਡੀਆ 'ਚ ਆਪਣੇ ਆਫਿਸ ਸੈਟਅਪ ਕੀਤੇ ਆ ਔਰ ਉੱਥੇ ਲੋਕਾਂ ਨੂੰ ਹਾਇਰ ਕਰ ਰਹੇ ਆ ਔਰ ਆਪਣਾ ਜਿਹੜਾ ਸਮਾਨ ਹੈ ਔਰ ਟੈਕਨੋਲੋਜੀ ਉੱਥੇ ਡਿਵੈਲਪ ਕਰ ਰਹੇ ਆ ਸੋ ਪਾਰਟਨਰਸ਼ਿਪ ਔਰ ਕੋਲੈਬੋਰੇਸ਼ਨ ਅਸੀਂ ਪ੍ਰਮੋਟ ਕਰਦੇ ਹਾਂ ਤੇ ਰਾਹੁਲ ਜੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਆਇਲ ਤੇ ਐਨਰਜੀ ਸੈਕਟਰ ਦੇ ਵਿੱਚ ਜੀ ਇਹ ਇਸ ਸੈਕਟਰ ਦੇ ਵਿੱਚ ਵੀ ਕੋਈ ਸਪੈਸੀਫਿਕ ਅੱਗੇ ਹੈਗਾ ਕਿ ਇਹ ਲੋਕ ਨੇ ਜਿਹੜੇ ਜ਼ਿਆਦਾ ਇਸ ਇਨਵੈਸਟਮੈਂਟ ਉੱਥੇ ਕਰਦੇ ਆ ਕੋਈ ਸਪੈਸੀਫਿਕ ਨੰਬਰ ਵੀ ਹੈਗਾ ਜਾਂ ਇਕੱਲੀਆਂ ਵੱਡੀਆਂ ਕੰਪਨੀਆਂ ਹੀ ਜਿਹੜੀਆਂ ਨਹੀਂ ਨਹੀਂ ਅਲਬਰਟਾ ਤਾਂ ਬਹੁਤ ਛੋਟੀ ਕੰਪਨੀ ਜਿਹਨਾਂ ਦੇ ਬੇਸਿਕਲੀ 2 ਜਾਂ 3 ਜਾਂ 4 ਇੰਪਲੋਈਜ਼ ਹੁੰਦੇ ਆ ਉਹ ਵੀ ਜਾ ਕੇ ਉੱਥੇ ਆਪਣਾ ਬਿਜ਼ਨਸ ਸੈਟਅਪ ਕਰਦੇ ਆ ਕੰਟਰੈਕਟਸ ਓ ਐਨ ਜੀ ਸੀ ਆਇਲ ਇੰਡੀਆ ਇੰਡੀਅਨ ਆਇਲ ਨਾਲ ਕੰਟਰੈਕਟ ਜਿੱਤ ਕੇ ਉਹਨਾਂ ਨੂੰ ਫੁਲਫਿਲ ਕਰਦੇ ਆ ਸੋ ਬੇਸਿਕਲੀ ਦ ਥਿੰਗ ਇਜ਼ ਕਿ ਅਸੀਂ ਪ੍ਰਮੋਟ ਕਰਦੇ ਹਾਂ ਕਿ ਕੰਪਨੀਜ਼ ਉੱਥੇ ਜਾਣ ਪਾਰਟਨਰਸ਼ਿਪ ਕਰਨ ਔਰ ਵੀ ਗਿਵ ਦ ਅਸਿਸਟੈਂਸ ਇਨ ਟਰਮਸ ਆਫ ਮੇਕਿੰਗ ਕੰਟੈਕਟਸ ਔਰ ਕਨੈਕਸ਼ਨਸ ਕਈ ਵਾਰ ਇੰਡੀਆ ਕੰਪਨੀਜ਼ ਇੰਨੀ ਵੱਡੀ ਹੁੰਦੀ ਹੈ ਕਿ ਇੱਥੇ ਦੇ ਬੰਦਿਆਂ ਨੂੰ ਪਤਾ ਨਹੀਂ ਕਿ ਕਿੰਨਾ ਮਿਲਣਾ ਅਤੇ ਅਸੀਂ ਉਹ ਚੀਜ਼ਾਂ ਨੂੰ ਕੰਪਨੀਜ਼ ਨੇ ਇੱਥੇ ਨੈਵੀਗੇਟ ਕਰਦੇ ਹਾਂ ਮੇਰਾ ਇਹੀ ਨੈਕਸਟ ਸਵਾਲ ਮੇਰਾ ਵੀ ਇਹੀ ਸੀਗਾ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ 3-4 ਬੰਦਿਆਂ ਦੀ ਕੰਪਨੀ ਜਿਹੜੀ ਹੈ ਕਿ ਉਹ ਵੀ ਮਤਲਬ ਇੰਡੀਆ ਦੇ ਨਾਲ ਕਰ ਸਕਦੀ ਹੈ ਟ੍ਰੇਡ ਕਰ ਸਕਦੀ ਹੈ ਅਤੇ ਇਹ ਜਿਹੜੇ ਪ੍ਰੋਸੈਸ ਦੇ ਵਿੱਚ ਪਹੁੰਚਣਾ ਹੁੰਦਾ ਕਈ ਵਾਰੀ ਇਹ ਹੁੰਦਾ ਜੀ ਹਰ ਬੰਦਾ ਤਾਂ ਸੋਚਦਾ ਨਹੀਂ ਹੈ ਕੋਈ ਬੰਦਾ ਯਾਰ ਮੈਂ ਤਾਂ ਮੇਰੇ ਤੋਂ ਛੋਟੀ ਜਿਹੀ ਕੰਪਨੀ ਆ ਮੈਂ ਕਿੱਦਾਂ ਇੰਪੋਰਟ ਐਕਸਪੋਰਟ ਦੇ ਵਿੱਚ ਆ ਸਕਦਾ ਮੈਂ ਕਿੱਦਾਂ ਟ੍ਰੇਡ ਕਰ ਸਕਦਾ ਕਿਸੇ ਅਨਦਰ ਕੰਟਰੀ ਦੇ ਨਾਲ ਇਹ ਤੁਹਾਡੇ ਇਹ ਤੁਹਾਡਾ ਕੰਮ ਹੈ ਸਾਰਾ ਆਫਿਸ ਦੇ ਵਿੱਚ ਮਤਲਬ ਤੁਸੀਂ ਵੀ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਵੀ ਤੁਹਾਡਾ ਕੀ ਜੀ ਬਿਲਕੁਲ ਸਾਡੀ ਜਿਹੜੀ ਮਿਨਿਸਟਰੀ ਹੈ ਟ੍ਰੇਡ ਦੀ ਇਮੀਗ੍ਰੇਸ਼ਨ ਦੀ ਔਰ ਸਾਡਾ ਜਿਹੜਾ ਡਿਪਾਰਟਮੈਂਟ ਖਾਸ ਕਰਕੇ ਸਾਡੀ ਟੀਮ ਹੈ ਉਹਦਾ ਕੰਮ ਹੀ ਇਹ ਹੈਗਾ ਕਿ ਅਸੀਂ ਅਲਬਰਟਾ ਦੀ ਕੰਪਨੀਜ਼ ਜਿਹੜੀਆਂ ਉਹਨਾਂ ਨੂੰ ਤਿਆਰ ਕਰਕੇ ਪ੍ਰਪੇਅਰ ਕਰਕੇ ਅਸੀਂ ਨਾ ਕਿ ਸਿਰਫ ਇੰਡੀਆ ਪਰ ਦੁਨੀਆ ਦੇ ਹਰ ਕੋਨੇ 'ਚ ਸਾਡੇ ਕੋਲ 5 ਜੀਓਗ੍ਰਾਫਿਕ ਰੀਜਨਸ ਹੈ ਸੋ ਜਿੱਦਾਂ ਮੇਰਾ ਇੰਡੋ ਪੈਸਿਫਿਕ ਚਾਰਜ ਹੈ ਆਈ ਹੈਵ ਅ ਕੋਲੀਗ ਹੂ ਇਜ਼ ਚਾਰਜ ਆਫ ਨਾਰਥ ਏਸ਼ੀਆ ਯੂਰਪ ਮਿਡਲ ਈਸਟ ਅਫਰੀਕਾ ਐਂਡ ਯੂ ਐਸ ਐਂਡ ਅਮੈਰੀਕਾਜ਼ ਸੋ ਅਸੀਂ ਹਰ ਦੁਨੀਆ ਦੇ ਕੋਨੇ ਦੇ ਵਿੱਚ ਟ੍ਰੇਡ ਡੈਲੀਗੇਸ਼ਨ ਲੈ ਕੇ ਜਾਂਦੇ ਹਾਂ ਔਰ ਮੋਸਟਲੀ ਉਹ ਛੋਟੀ ਕੰਪਨੀਜ਼ ਹੀ ਹੁੰਦੀਆਂ ਜਿਹਨਾਂ ਕੋਲ ਟੈਕਨੋਲੋਜੀ ਬਹੁਤ ਸੋਹਣੀ ਹੈ ਪਰ ਦੇਖੋ ਜਿੱਦਾਂ ਵੱਡੀ ਕੰਪਨੀ ਹੁੰਦੀ ਹੈ ਉਹਨਾਂ ਕੋਲ ਬਿਜ਼ਨਸ ਡਿਵੈਲਪਮੈਂਟ ਵਾਸਤੇ ਸਟਾਫ ਹੁੰਦਾ ਹੈ ਟੀਮ ਹੁੰਦੀ ਹੈ ਉਹ ਬਾਹਰ ਜਾ ਕੇ ਆਪਣੀ ਰਿਸਰਚ ਕਰ ਸਕਦੇ ਹੈ ਪਰ ਸਾਡੀ ਕੰਪਨੀ ਥੋੜ੍ਹੀ ਛੋਟੀ ਹੈ ਔਰ ਉਹਨਾਂ ਕੋਲ ਉਹ ਸਟਾਫ ਨਹੀਂ ਹੈ ਫੋਰ ਬਿਜ਼ਨਸ ਡਿਵੈਲਪਮੈਂਟ ਅਤੇ ਅਸੀਂ ਉਹਨਾਂ ਦਾ ਬਿਜ਼ਨਸ ਡਿਵੈਲਪਮੈਂਟ ਕਰਨ ਵਿੱਚ ਹੈਲਪ ਕਰਦੇ ਹਾਂ ਤਾਂ ਕਿ ਅਸੀਂ ਓਪਰਚੁਨਿਟੀਜ਼ ਲੱਭ ਕੇ ਉਹਨਾਂ ਨੂੰ ਦਈਏ ਕਿ ਤੁਹਾਡੀ ਕੰਪਨੀ ਵਾਸਤੇ ਇਹ ਅੱਛਾ ਮੌਕਾ ਐਂਡ ਦੈਨ ਅਸੀਂ ਨਾਲ ਉਹਨਾਂ ਦੀ ਕੰਪਨੀ ਵੀ ਕਰਦੇ ਹਾਂ ਅਤੇ ਇੰਡੀਆ ਤੋਂ ਜਿਹੜੀਆਂ ਹੁਣ ਇੱਥੇ ਕੰਪਨੀਜ਼ ਆ ਰਹੀਆਂ ਜੀ ਉਹਨਾਂ ਲਈ ਵੀ ਕੋਈ ਇੱਦਾਂ ਦੀ ਕੋਈ ਕੰਡੀਸ਼ਨਸ ਹੁੰਦੀਆਂ ਆ ਜਾਂ ਉੱਥੋਂ ਵੀ ਹੈ ਕਿ ਸਮਾਲ ਇੰਡਸਟਰੀ ਵੀ ਕੋਈ ਕੰਟੈਕਟ ਕਰ ਸਕਦੀ ਹੈ ਜਾਂ ਉਹ ਆਪਣੇ ਉਹ ਵੀ ਇੱਧਰ ਕੋਈ ਇਨਵੈਸਟਮੈਂਟ ਬਾਰੇ ਦੇਖੋ ਸਾਡੇ ਵਾਸਤੇ ਟ੍ਰੇਡ ਵਾਸਤੇ ਕੋਈ ਸਾਈਜ਼ ਨਹੀਂ ਹੈ ਸਾਡੇ ਅਸੀਂ ਨਹੀਂ ਸੋਚਦੇ ਕਿ 2 ਬੰਦੇ ਦੀ ਕੰਪਨੀ ਹੈ ਜਾਂ 20 ਬੰਦਿਆਂ ਦੀ ਹੈਗੀ ਹੈ ਸਾਡੇ ਲਈ ਸਭ ਬਰਾਬਰ ਹੈ ਅਲਬਰਟਾ ਦੀ ਕੰਪਨੀ ਹੈ ਔਰ ਅਗਰ ਜੋ ਬਾਹਰੋਂ ਕੰਪਨੀ ਆਉਂਦੀ ਹੈ ਅਗਰ ਉਹਨਾਂ ਦਾ ਕੋਈ ਮੈਚ ਮੇਕਿੰਗ ਚੰਗੀ ਹੈ ਔਰ ਸਾਡੀ ਕੰਪਨੀ ਨੂੰ ਉਹਨਾਂ ਦੀ ਨੀਡ ਹੈ ਰਿਕੁਆਇਰਮੈਂਟ ਹੈ ਤਾਂ ਅਸੀਂ ਉਹਨਾਂ ਨੂੰ ਫੁਲਫਿਲ ਕਰਕੇ ਅਸੀਂ ਮੈਚ ਮੇਕਿੰਗ ਵੀ ਕਰਾਉਂਦੇ ਹਾਂ ਅਤੇ ਰਾਹੁਲ ਜੀ ਜਿਸ ਤਰ੍ਹਾਂ ਇਹ ਆ ਕਿ ਇੰਡੀਆ ਦੇ ਵਿੱਚ ਜਿਹੜੀਆਂ ਕੰਪਨੀਆਂ ਜਾਂਦੀਆਂ ਕੀ ਕਿਹੜੇ ਕਿਸੇ ਸਪੈਸੀਫਿਕ ਰੀਜਨ ਦੇ ਵਿੱਚ ਜਾਂਦੀਆਂ ਜਾਂ ਸਾਰੀਆਂ ਪ੍ਰੋਵਿੰਸ ਦੇ ਵਿੱਚ ਇਹਨਾਂ ਦਾ ਉੱਥੇ ਆਪਣਾ ਇੰਡੀਆ ਵੀ ਹੈਗਾ ਕਿ ਜਿੱਦਾਂ ਪੰਜਾਬ ਦੀ ਗੱਲ ਕਰ ਲਓ ਰਾਜਸਥਾਨ ਦੀ ਗੱਲ ਕਰ ਲਓ ਜਾਂ ਉੱਥੇ ਕਿਹੜੇ ਸੈਕਟਰ ਉੱਥੇ ਕਿਹੜੇ ਕਿਹੜੇ ਸਟੇਟਾਂ ਦੇ ਵਿੱਚ ਜ਼ਿਆਦਾ ਹੈਗਾ ਦੇਖੋ ਕੈਨੇਡਾ ਦੇ ਆਫਿਸ ਤਾਂ ਪੂਰੇ ਇੰਡੀਆ 'ਚ ਹੈਗੇ ਆ ਦਿੱਲੀ ਸਾਡਾ ਹਾਈ ਕਮਿਸ਼ਨ ਹੈ ਉਸ ਤੋਂ ਬਾਅਦ ਫਿਰ ਚੰਡੀਗੜ੍ਹ ਬੈਂਗਲੋਰ ਬੰਬੇ ਸਾਡੇ ਕੌਂਸਲ ਜਨਰਲ ਵੀ ਹੈਗੇ ਆ ਔਰ ਫਿਰ ਚੇਨਈ ਔਰ ਅਹਿਮਦਾਬਾਦ ਔਰ ਕਲਕੱਤਾ ਸਾਡੇ ਟ੍ਰੇਡ ਆਫਿਸਿਸ ਵੀ ਹੈ ਸੋ ਕੈਨੇਡਾ ਪ੍ਰੈਜੈਂਸ ਇਜ਼ ਆਲ ਓਵਰ ਇੰਡੀਆ ਔਰ ਅਲਬਰਟਾ ਦਾ ਆਫਿਸ ਵੀ ਉੱਥੇ ਹੁੰਦਾ ਸੀ ਅਤੇ ਹੁਣ ਅਸੀਂ ਦੁਬਾਰਾ ਖੋਲ੍ਹ ਰਹੇ ਹਾਂ ਉੱਥੇ ਪਰ ਇੱਥੋਂ ਜਿਹੜੀ ਕੰਪਨੀ ਜਾਂਦੀ ਹੈ ਉਹ ਉੱਥੇ ਜਾਂਦੇ ਜਿੱਥੇ ਉਹਨਾਂ ਦੀ ਬਿਜ਼ਨਸ ਲਾਈਨ ਹੈ
ਐਗਰੀਕਲਚਰ ਐਜੂਕੇਸ਼ਨ ਜਿੱਦਾਂ ਉੱਥੇ ਯੂਨੀਵਰਸਿਟੀਆਂ ਯੂਨੀਵਰਸਿਟੀ ਜੀ ਜਿੱਦਾਂ ਯੂਨੀਵਰਸਿਟੀ ਆਫ ਐਲਬਰਟਾ ਯੂਨੀਵਰਸਿਟੀ ਆਫ ਕੈਲਗਰੀ ਹੈ ਕਾਫੀ ਸਾਰੇ ਕੋਲ 26 ਪੋਸਟ ਸੈਕੰਡਰੀ ਇੰਸਟੀਟਿਊਸ਼ਨਸ ਐਲਬਰਟਾ ਦੇ ਵਿੱਚ ਔਰ ਉਹਨਾਂ 'ਚ ਕਾਫੀ ਹੈਗੀਆਂ ਇਹਦਾ ਇੱਥੋਂ ਜੋ ਇੰਡੀਆ ਨੂੰ ਆਪਣੇ ਵਿੱਚ ਐਸੋਸੀਏਟ ਕਰ ਰੱਖਦੀਆਂ ਕਿਉਂਕਿ ਐਜ਼ ਯੂ ਨੋ ਇੰਡੀਆ ਇੱਕ ਨੰਬਰ ਵਨ ਕੰਟਰੀ ਬਣ ਚੁੱਕੀ ਹੈ ਫੋਰ ਸਟੂਡੈਂਟ ਫੋਰ ਸੋਰਸ ਆਫ ਸਟੂਡੈਂਟਸ ਇੰਟਰਨੈਸ਼ਨਲ ਸਟੂਡੈਂਟਸ ਫੋਰ ਆਲ ਆਫ ਕੈਨੇਡਾ ਨਾ ਕਿ ਜਸਟ ਐਲਬਰਟਾ ਸੋ ਵੀ ਆਰ ਵੈਰੀ ਪ੍ਰਾਊਡ ਕਿ ਉਹ ਬੱਚੇ ਆਉਂਦੇ ਇੱਥੇ ਐਂਡ ਦੇ ਆਰ ਪਾਰਟ ਆਫ ਦ ਕੈਨੇਡੀਅਨ ਫੈਬਰਿਕ ਔਰ ਸਿੱਖੇ ਇੱਥੇ ਵਾਪਸ ਜਾ ਰਹੇ ਆਪਣੀ ਕੰਟਰੀ ਔਰ ਐਲਬਰਟਾ ਦੀ ਐਜੂਕੇਸ਼ਨ ਲੈ ਕੇ ਵਾਪਸ ਜਾ ਰਹੇ ਹੈ ਅਤੇ ਤੁਹਾਡੀ ਬੜੀ ਅਹਿਮ ਡਿਊਟੀ ਹੈ ਕਿ ਤੁਸੀਂ ਬੜੇ ਅਹੁਦੇ 'ਤੇ ਬੈਠੇ ਹੋ ਕੀ ਫਿਊਚਰ ਦੇਖਦੇ ਹੋ ਐਲਬਰਟਾ ਦਾ ਟ੍ਰੇਡ ਦੇ ਵਿੱਚ ਇੰਡੀਆ ਦੇ ਨਾਲ ਵੀ ਦੇਖ ਲਈਏ ਜਾਂ ਕਿਸੇ ਬਾਕੀ ਕੰਟਰੀਆਂ ਦੇ ਨਾਲ ਵੀ ਇੰਡੀਆ ਦੀ ਗੱਲ ਕਰੀਏ ਖਾਸ ਕਰਕੇ ਅਤੇ ਇੰਡੀਆ ਨੂੰ ਦੋ ਚੀਜ਼ਾਂ ਦੀ ਸਖਤ ਜ਼ਰੂਰਤ ਹੈ 1.4 billion ਪੀਪਲ ਜਦੋਂ ਮੈਂ ਜੋਬ ਸ਼ੁਰੂ ਕੀਤੀ ਸੀ ਇੰਡੀਆ ਉਸ ਵੇਲੇ 70% ਆਪਣੀ ਐਨਰਜੀ ਇੰਪੋਰਟ ਕਰ ਰਿਹਾ ਸੀਗਾ 20 ਸਾਲ ਬਾਅਦ ਮੇਰੇ ਜੋਬ ਕਰਦੇ ਹੁਣ ਇਸ ਵੇਲੇ ਇੰਡੀਆ ਨੇ ਹੁਣੇ ਪ੍ਰੈਜੈਂਟੇਸ਼ਨ ਮੋਦੀ ਜੀ ਨੇ ਦਿੱਤੀ ਸੀ 84% ਆਪਣੀ ਐਨਰਜੀ ਇੰਪੋਰਟ ਕਰ ਰਿਹਾ ਸੋ ਪਿਛਲੇ 20 ਸਾਲਾਂ 'ਚ ਉਹਨਾਂ ਦੀ ਡਿਪੈਂਡੈਂਸੀ ਆਇਲ 'ਤੇ 14% ਇੰਪੋਰਟ 'ਤੇ ਵੱਧ ਗਈ ਹੈ ਸੋ ਇਹਦਾ ਮਤਲਬ ਇੰਡੀਕੇਸ਼ਨ ਸਾਫ਼ ਹੈ ਉਹਨਾਂ ਨੂੰ ਐਨਰਜੀ ਦੀ ਸਖਤ ਜ਼ਰੂਰਤ ਹੈ ਔਰ ਆਬਾਦੀ ਜਿੱਦਾਂ ਵੱਧ ਰਹੀ ਇੰਡੀਆ ਦੇ ਵਿੱਚ ਉਹਨਾਂ ਨੂੰ ਫੂਡ ਔਰ ਫੂਡ ਸਿਕਿਉਰਿਟੀ ਦੀ ਬਹੁਤ ਸਖਤ ਜ਼ਰੂਰਤ ਹੈ ਔਰ ਐਲਬਰਟਾ ਸਾਡੇ ਕੋਲ ਦੋ ਚੀਜ਼ਾਂ ਕਿਹੜੀ ਖਾਸ ਕਰਕੇ ਹੈ ਬੈਂਟਨ 'ਚ ਆਇਲ ਐਂਡ ਗੈਸ ਐਂਡ ਐਗਰੀਕਲਚਰ ਸੋ ਆਈ ਥਿੰਕ ਫਿਊਚਰ ਜਾ ਕੇ ਇਫ ਵੀ ਕੈਨ ਆਇਰਨ ਆਊਟ ਆਰ ਪੋਲਿਸੀਜ਼ ਔਰ ਅਸੀਂ ਕੰਮ ਇਕੱਠੇ ਕਰ ਸਕੀਏ ਮਿਲ ਕੇ ਦੇਅਰ ਇਜ਼ ਲਿਮਿਟਲੈਸ ਯੂ ਨੋ ਪੋਟੈਂਸ਼ੀਅਲ ਬਿਟਵੀਨ ਐਲਬਰਟਾ ਐਂਡ ਇੰਡੀਆ ਐਂਡ ਕੈਨੇਡਾ ਟੂ ਗਰੋ ਥੈਂਕ ਯੂ ਰਾਹੁਲ ਜੀ ਥੈਂਕ ਯੂ ਸੋ ਮਚ ਥੈਂਕ ਯੂ